ਹੈਲੋ ਸਲਾਮ ਨਮਸਤੇ ਐਂਡ ਸਤਿ ਸ਼੍ਰੀ ਅਕਾਲ ਮੈਂ ਹਾਂ ਤੁਹਾਡੀ ਹੋਸਟ ਅਤੇ ਦੋਸਤ ਮੋਨੀ ਗਿੱਲ ਔਰ ਤੁਸੀਂ ਦੇਖ ਰਹੇ ਹੋ ਔਰ ਸੁਣ ਰਹੇ ਹੋ ਮਾਈ ਟੀ ਵੀ ਰੇਡੀਓ ਸਤਿ ਸ਼੍ਰੀ ਅਕਾਲ ਨਮਸਕਾਰ ਅਸਲਾਮ ਵਾਲੇਕੁਮ ਤੁਸੀਂ ਦੇਖ ਰਹੇ ਹੋ ਸਾਡਾ ਰੇਡੀਓ ਪ੍ਰੋਗਰਾਮ ਜਿਹਦਾ ਨਾਂ ਹੈ ਰੰਗ ਦੇ ਇਸ ਕਰਕੇ ਕਿਉਂਕਿ ਜਿਵੇਂ ਸਾਡੇ ਸਾਰਿਆਂ ਦੇ ਡਿਫਰੈਂਟ ਡਿਫਰੈਂਟ ਰੰਗ ਨੇ ਡਿਫਰੈਂਟ ਡਿਫਰੈਂਟ ਲੈਂਗੁਏਜਿਸ ਨੇ ਡਿਫਰੈਂਟ ਕੰਟਰੀਜ਼ ਨੇ ਅੱਜ ਆਪਾਂ ਉੱਤੇ ਦੇਖਣਾ ਲੇਕਿਨ ਜਿਹੜਾ ਸਭ ਤੋਂ ਇੰਪੋਰਟੈਂਟ ਰੰਗ ਜਿਹੜਾ ਸਾਡਾ ਕਾਮਨ ਹੈ ਉਹ ਹੈ ਸੰਗੀਤ ਦਾ ਮਿਊਜ਼ਿਕ ਜੀ ਮਿਊਜ਼ਿਕ ਐਸਾ ਰੰਗ ਹੈ ਕਿ ਰੱਬ ਦੇ ਨਾਲ ਵੀ ਅਸੀਂ ਉਸ ਰੰਗ ਦੇ ਵਿੱਚ ਰੰਗੇ ਜਾਂਦੇ ਹਾਂ ਔਰ ਸੋਲ ਦੇ ਨਾਲ ਵੀ ਅਸੀਂ ਰੰਗੇ ਜਾਂਦੇ ਹਾਂ ਕਿਉਂਕਿ ਸੋਲ ਸੂਦਿੰਗ ਹੈ ਮਿਊਜ਼ਿਕ ਮਿਊਜ਼ਿਕ ਦੀ ਕੋਈ ਪਰਿਭਾਸ਼ਾ ਨਹੀਂ ਹੈ ਔਰ ਅੱਜ ਜਿਹੜਾ ਅਸੀਂ ਆਰਟਿਸਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਆਲ ਦਾ ਵੇ ਫਰੋਮ ਪਾਕਿਸਤਾਨ ਜੀ ਹਾਂ ਲੇਕਿਨ ਜਿਹੜੇ ਸਾਡੇ ਥੋੜ੍ਹੇ ਜਿਹੇ ਫਰੈਂਡਸ ਨੇ ਉਹ ਸਾਡੇ ਨਾਲ ਲਾਈਵ ਜੁੜ ਜਾਣ ਔਰ ਦੇਖ ਲੈਣ ਕਿ ਅਸੀਂ ਲਾਈਵ ਹੋ ਗਏ ਹਾਂ ਔਰ ਜਿਸ ਤਰ੍ਹਾਂ ਮੈਂ ਦੱਸ ਰਹੀ ਕਿ ਸਾਡੇ ਜਿਹੜੇ ਅੱਜ ਦੇ ਸਟਾਰ ਅਸੀਂ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਰੋ ਸਟਾਰ ਮੈਂ ਕਹਾਂਗੀ ਕੋਸ਼ਿਸ਼ ਹੁੰਦਾ ਮਾਈ ਟੀ ਵੀ ਦਾ ਕਿ ਅਸੀਂ ਐਸਾ ਕੋਈ ਆਰਟਿਸਟ ਲੈ ਕੇ ਆਈਏ ਜਿਹੜਾ ਸੁਰੀਲਾ ਹੋਵੇ ਔਰ ਬੈਕਗਰਾਊਂਡ ਵੀ ਮਿਊਜ਼ੀਕਲੀ ਹੋਵੇ ਜ਼ਿਆਦਾ ਬੈਟਰ ਹੈ ਕਿਉਂਕਿ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਬੈਕਗਰਾਊਂਡ ਜਿਹੜੇ ਪਿਛੋਕੜ ਗਾਉਂਦੇ ਆ ਰਹੇ ਨੇ ਸਦੀਆਂ ਦੇ ਗਾਉਂਦੇ ਆ ਰਹੇ ਨੇ ਸੋ ਇਸ ਕਰਕੇ ਮੇਰੀ ਤਾਂ ਇਹੀ ਹੁੰਦੀ ਹੈ ਕੋਸ਼ਿਸ਼ ਕਿ ਉਹਨਾਂ ਨੂੰ ਮੈਂ ਪਲੈਟਫਾਰਮ ਦੇਵਾਂ ਇਹ ਬੀਂਗ ਮਿਊਜ਼ੀਕਲ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਅਸੀਂ ਦੋਨੋਂ ਕੀ ਖਿਆਲ ਹੈ ਕੁਲਦੀਪ ਬਿਲਕੁਲ ਸਹੀ ਕਿਹਾ ਕਿ ਅਸਲ 'ਚ ਸਾਡਾ ਮਕਸਦ ਹੈ ਕਿ ਸੁਰੀਲੇ ਸਿੰਗਰ ਤੁਹਾਡੇ ਸਾਹਮਣੇ ਲੈ ਕੇ ਆਏ ਜਾਣ ਔਰ ਸੁਰ ਦੀ ਜਿਵੇਂ ਕੋਈ ਪਰਿਭਾਸ਼ਾ ਕੋਈ ਲੈਂਗੁਏਜ ਕੋਈ ਦੇਸ਼ ਕੋਈ ਮਜ਼ਹਬ ਨਹੀਂ ਹੈਗਾ ਇਹ ਜਿਹੜੇ ਸੁਰੀਲੇ ਲੋਕ ਨੇ ਜਿਹੜੇ ਖਾਨਦਾਨੀ ਸੁਰੀਲੇ ਜਿਹਨੂੰ ਕਹੀਦਾ ਕਿ ਜਿਹੜੇ ਉਹਨਾਂ ਦੀ ਪੁਸ਼ਤਾਂ ਦੇ ਪੁਸ਼ਤਾਂ ਗਾਉਂਦੇ ਵਜਾਉਂਦੇ ਆ ਰਹੇ ਨੇ ਸ਼ਾਇਦ ਅੱਜ ਕੱਲ੍ਹ ਦੇ ਦੌਰ 'ਚ ਮੌਕੇ 'ਚ ਉਹਨਾਂ ਨੂੰ ਇੰਨਾ ਮੌਕਾ ਨਹੀਂ ਦਿੱਤਾ ਜਾ ਰਿਹਾ ਲੇਕਿਨ ਸਾਡਾ ਗੋਲ ਇਹ ਹੈ ਕਿ ਅਸੀਂ ਲਵ ਕੇ ਆਰਟਿਸਟ ਤੁਹਾਡੇ ਸਾਹਮਣੇ ਲੈ ਕੇ ਆਈਏ ਔਰ ਸਾਡੀ ਪਸੰਦ ਤੁਹਾਡੀ ਪਸੰਦ ਹੋ ਵੀ ਸਕਦੀ ਕਈਆਂ ਦੀ ਨਹੀਂ ਵੀ ਹੋ ਸਕਦੀ ਆਪਣਾ ਆਪਣਾ ਟੇਸਟ ਹੈ ਔਰ ਦੱਸਣਾ ਕਿ ਸਾਡੀ ਆਵਾਜ਼ ਪ੍ਰੋਪਰ ਤੁਹਾਡੇ ਤੱਕ ਪਹੁੰਚ ਰਹੀ ਹੈ ਕਿਉਂਕਿ ਅਗੇਨ ਮਲਟੀ ਟਾਸਕਿੰਗ ਹੋ ਰਹੀ ਹੈ ਬਿਕੋਜ਼ ਆਫ ਕਰੋਨਾ ਵਾਇਰਸ ਅਲਾਊਡ ਨਹੀਂ ਹੈ ਕਿ ਜ਼ਿਆਦਾ ਗੈਦਰਿੰਗ ਕਰੀਏ ਜਾਂ ਕੋਈ ਵੀ ਗੈਦਰਿੰਗ ਕਰੀਏ ਜਾਂ ਕੋਈ ਬਾਹਰ ਜਾਵੇ ਜਾਂ ਅੰਦਰ ਜਾਵੇ ਸੋ ਕੋਸ਼ਿਸ਼ ਹੈ ਕਿ ਆਪ ਹੀ ਅਸੀਂ ਮਲਟੀ ਟਾਸਕਿੰਗ ਕਰੀਏ ਕੈਮਰਾਮੈਨ ਵੀ ਖੁਦ ਆ ਰੇਡੀਓ ਹੋਸਟ ਵੀ ਖੁਦ ਆ ਫੇਸਬੁੱਕ ਲਾਈਵ ਯੂਟਿਊਬ ਲਾਈਵ ਸਾਰਾ ਕੁਛ ਖੁਦ ਹੀ ਕਰ ਰਹੇ ਹਾਂ ਅਤੇ ਕੋਈ ਗਲਤੀ ਹੋਏ ਤਾਂ ਪਹਿਲਾਂ ਹੀ ਮਾਫ਼ੀ ਚਾਹਵਾਂਗੇ ਲੇਕਿਨ ਪਲੀਜ਼ ਮੈਸੇਜ ਪਾਉਣਾ ਤਾਂ ਕਿ ਮੈਂ ਮੈਸੇਜ ਵੀ ਰੀਡ ਕਰ ਲਵਾਂ ਕਿ ਸਾਡੇ ਜਿਹੜੇ ਵਿਊਅਰਸ ਨੇ ਸਪੈਸ਼ਲੀ ਫੋਰ ਯੂ ਗਾਇਜ਼ ਕਿ ਤੁਹਾਨੂੰ ਮਜ਼ਾ ਆ ਰਿਹਾ ਕਿ ਨਹੀਂ ਆਵਾਜ਼ ਪ੍ਰੋਪਰ ਆ ਰਹੀ ਹੈ ਪਿਕਚਰ ਪ੍ਰੋਪਰ ਨਜ਼ਰ ਆ ਰਹੀ ਹੈ ਤਾਂ ਕਿ ਅਸੀਂ ਜਿਹੜੇ ਅੱਜ ਦੇ ਗੈਸਟ ਨੇ ਉਹਨਾਂ ਨੂੰ ਪਾਈਏ ਅੱਜ ਦਾ ਜਿਹੜਾ ਸ਼ੋਅ ਹੈ ਸਾਡਾ ਰੇਡੀਓ 'ਤੇ ਵੀ ਲਾਈਵ ਇੰਟਰਵਿਊ ਹੀ ਜਾਏਗੀ ਇਸ ਟਾਈਮ ਰੇਡੀਓ 'ਤੇ ਗਾਣੇ ਨਹੀਂ ਵੱਜ ਰਹੇ ਔਰ ਲਾਈਵ ਇੰਟਰਵਿਊ ਹੀ ਜਾਏਗੀ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਰੇਡੀਓ ਦੀ ਆਡੀਅੰਸ ਵੀ ਇਹ ਸੁਣੇ ਕਿ ਅਸੀਂ ਅੱਜ ਇਹ ਫੇਸਬੁੱਕ ਔਰ ਯੂਟਿਊਬ 'ਤੇ ਰੇਡੀਓ ਨੂੰ ਕਿਵੇਂ ਅਸੀਂ ਲਾਈਵ ਕਰਦੇ ਹਾਂ ਔਰ ਕੀ ਕੀ ਗੱਲਾਂ ਕਰਨਾ ਸੋ ਜੀ ਬਹੁਤੀ ਦੇਰ ਨਾਲ ਲਾਉਂਦੇ ਹੋਏ ਮੈਂ ਅੱਜ ਦੇ ਆਰਟਿਸਟ ਨੂੰ ਕਦੀ ਪਾਵਾਂ ਆਉਣੇ ਆ ਸ਼ੋਰ ਸੋ ਲਓ ਜੀ ਆਪਾਂ ਲਗਾਉਂਦੇ ਹਾਂ ਆਰਟਿਸਟ ਦਾ ਨਾਂ ਤੇ ਲੈ ਲਓ ਕੌਣ ਹੈਗੇ ਨੇ ਸੌਰੀ ਜੀ ਹਾਂਜੀ ਰਵੀਦ ਗਿੱਲ ਜੀ ਆਲ ਦਾ ਵੇ ਫਰੋਮ ਪਾਕਿਸਤਾਨ ਔਰ ਮਿਊਜ਼ਿਕ ਘਰਾਨੇ ਤੋਂ ਹੀ ਬਿਲੋਂਗ ਕਰਦੇ ਨੇ ਮੈਂ ਇਹਨਾਂ ਨੂੰ ਫੇਸਬੁੱਕ ਦੇ ਰਾਹੀਂ ਹੀ ਸੁਣਿਆ ਔਰ ਜਦੋਂ ਮੈਂ ਸੁਣਿਆ ਤਾਂ ਬੜੀ ਰੂਹਦਾਰੀ ਵਾਲੀ ਗਾਇਕੀ ਹੈ ਜਿਸ ਤਰ੍ਹਾਂ ਦੀ ਅਸੀਂ ਮੈਂ ਪਸੰਦ ਕਰਦੀ ਹਾਂ ਸਪੈਸ਼ਲੀ ਕਲਾਸਿਕਲ ਟਾਈਪ ਅਤੇ ਮੈਨੂੰ ਬਹੁਤ ਅੱਛਾ ਲੱਗਿਆ ਕਿ ਇੱਕ ਯੰਗ ਬੋਏ ਇਜ਼ ਕੁਆਈਟ ਯੰਗ ਆਈ ਥਿੰਕ 24-25 ਸਾਲਾਂ ਦਾ ਹੋਏਗਾ ਉਹ ਤਾਂ ਪੁੱਛ ਲਾਂਗੇ ਆਪਾਂ ਉਹਨਾਂ ਨੂੰ ਪਾਉਂਦੇ ਹਾਂ ਬਟ ਆਪਾਂ ਜ਼ਿਆਦਾ ਇੰਟਰੋ ਉਹਨਾਂ ਤੋਂ ਉਹਨਾਂ ਨੂੰ ਕਾਲ ਲਗਾਉਂਦੇ ਹਾਂ ਔਰ ਬਾਕੀ ਦੀ ਗੱਲਬਾਤ ਉਹਨਾਂ ਨਾਲ ਹੀ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਚਲੋ ਜੀ ਕਾਲ ਲਗਾਈ ਜਾ ਰਹੀ ਹੈ ਜੇ ਤੁਸੀਂ ਉਹਨਾਂ ਨੂੰ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਨੋਟ ਮੈਸੇਜ ਭੇਜ ਸਕਦੇ ਹੋ ਦੈਨ ਵੀ ਵਿਲ ਆਸਕ ਹਿਮ ਜੀ ਅਸੀਂ ਕਾਲ ਲਗਾ ਰਹੇ ਹਾਂ ਔਰ ਲੈਟਸ ਸੀ ਕਿ ਚੱਕ ਲੈਣ ਕਿਉਂਕਿ ਪਾਕਿਸਤਾਨ ਦੇ ਵਿੱਚ ਮੇਰੇ ਖਿਆਲ ਨਾਲ 2 ਵੱਜ ਗਏ ਨੇ ਰਾਤ ਦੇ ਮੇਰਾ ਟਾਈਮ ਹੋ ਗਿਆ ਕਾਲ ਜਾ ਰਹੀ ਹੈ ਕਾਲ ਜਾ ਰਹੀ ਹੈ ਐਕਚੁਅਲੀ ਉਹਨਾਂ ਦਾ ਬਰਥਡੇ ਵੀ ਸੀਗਾ ਲੋਕਾਂ ਨੂੰ ਪੁੱਛ ਲਈ ਤੁਹਾਨੂੰ ਸਾਡੀ ਸਾਊਂਡ ਬਰਾਬਰ ਆ ਰਹੀ ਹੈ ਐਵਰੀਥਿੰਗ ਇਜ਼ ਕਲੀਅਰ ਸਹੀ ਲਿਖਿਆ ਹਾਂ ਅੱਗੇ ਪਲ ਭਾਜੀ ਕੀ ਖਿਆਲ ਹੈ ਮਜ਼ਾ ਆ ਰਿਹਾ ਮਾਈ ਜੀ ਵੀ ਫੱਟੇ ਚੁੱਕ ਰਿਹਾ ਕੁਛ ਨਾ ਕੁਛ ਤਾਂ ਚੁੱਕ ਰਿਹਾ ਕੋਵਿਡ 'ਚ ਚਲੋ ਜੀ ਦੇਖਦੇ ਹਾਂ ਕਿ ਕਿਆ ਹੈ ਚੁੱਕ ਨਹੀਂ ਰਹੇ ਹਲੇ ਮੇ ਬੀ ਪ੍ਰੋਬਲੀ ਕੁਛ ਕਰ ਰਹੇ ਹੁਣ ਲੇਕਿਨ ਆਪਾਂ ਮੀਨ ਟਾਈਮ ਮੈਂ ਤੁਹਾਨੂੰ ਇਹ ਦੱਸਦਾ ਕਿ ਦੇਸ਼ ਵਿਦੇਸ਼ ਪ੍ਰਦੇਸ਼ ਜਿੱਥੇ ਵੀ ਤੁਸੀਂ ਤੁਹਾਡੇ ਕੋਲ ਸੁਰੀਲੀ ਆਵਾਜ਼ ਹੈ ਤੁਸੀਂ ਸਾਡੇ ਨਾਲ ਇਨ ਟੱਚ ਆਓ ਅਸੀਂ ਤੁਹਾਨੂੰ ਇੰਜੀ ਵਰਲਡ ਦੇ ਕਿਸੇ ਵੀ ਕੋਨੇ ਤੋਂ ਸਾਡੇ ਰੇਡੀਓ ਸ਼ੋਅ 'ਤੇ ਲੈ ਕੇ ਆਓਗੇ ਅਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਕਿ ਸਹੀ ਤੁਹਾਡਾ ਵੀ ਐਕਸਪੋਜ਼ਰ ਹੋਣਾ ਚਾਹੀਦਾ ਟੈਲੈਂਟ ਦਾ ਐਕਸਪੋਜ਼ਰ ਹੋਣਾ ਚਾਹੀਦਾ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਕਿ ਤੁਸੀਂ ਕੀ ਕਰ ਰਹੇ ਹੋ ਸੋ ਮਾਈ ਟੀ ਵੀ ਦਾ ਪਲੈਟਫਾਰਮ ਤੁਹਾਡੇ ਲਈ ਹਮੇਸ਼ਾ ਅਵੇਲੇਬਲ ਹੈ ਬਿਲਕੁਲ ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗੀ ਕਿ ਅਗਰ ਤੁਹਾਡੇ ਕੋਲ ਟੈਲੈਂਟ ਹੈ
ਔਰ ਤੁਸੀਂ ਜ਼ਰੂਰੀ ਨਹੀਂ ਕਿ ਸਿੰਗਰ ਹੀ ਹੋ, ਅਗਰ ਤੁਸੀਂ ਲਿਖਦੇ ਅੱਛਾ ਹੋ ਔਰ ਤੁਸੀਂ ਸਪੀਕਰ ਹੋ, ਡਜ਼ਨਟ ਮੈਟਰ ਕਿ ਤੁਸੀਂ ਧਾਰਮਿਕ ਹੋ ਜਾਂ ਤੁਸੀਂ ਮਿਊਜ਼ਿਕ ਦੇ ਨਾਲ ਜੁੜੇ ਹੋ ਜਾਂ ਤੁਸੀਂ ਪੋਲੀਟੀਸ਼ੀਅਨ ਹੋ, ਕੁਛ ਵੀ ਅਗਰ ਤੁਹਾਡੇ 'ਚ ਟੈਲੈਂਟ ਹੈ, ਬੇਸਿਕਲੀ ਮਕਸਦ ਇਹ ਹੈ ਕਹਿਣ ਦਾ, ਸੋ ਦਿਸ ਇਜ਼ ਦ ਰਾਈਟ ਪਲੈਟਫਾਰਮ ਫੋਰ ਯੂ। ਔਰ ਲਓ ਜੀ, ਵਿੱਚ ਕਾਲ ਵੀ ਆ ਰਹੀ ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਰਵੀਦ ਗਿੱਲ ਜੀ ਆਲ ਦਾ ਵੇਮ ਫਰੋਮ ਪਾਕਿਸਤਾਨ ਸਾਡੇ ਨਾਲ ਔਨ ਏਅਰ ਜੁੜ ਗਏ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਮੇਰੀ ਆਵਾਜ਼ ਆ ਰਹੀ ਹੈ? ਆਦਾਬ, ਸਲਾਮ, ਆਪ ਕੈਸੇ ਹੈ? ਮੈਂ ਮੇਰੀ ਬਿਲਕੁਲ ਆਵਾਜ਼ ਆ ਰਹੀ ਹੈ, ਮੈਨੂੰ ਬਤਾਏ। ਸੌਰੀ, ਫਿਰ ਸੇ ਕਹੇ। ਮੈਂ ਕਹਿ ਰਹਾ ਹੂੰ ਕਿ ਆਪਕੋ ਮੇਰੀ ਆਵਾਜ਼ ਠੀਕ ਆ ਰਹੀ ਹੈ? ਬਿਲਕੁਲ ਬਿਲਕੁਲ ਪਰਫੈਕਟ ਆ ਰਹੀ ਹੈ ਜੀ, ਲਾਊਡ ਐਂਡ ਕਲੀਅਰ ਆ ਰਹੀ ਹੈ। ਅੱਜ ਮਿਸਟਰ ਗਿੱਲ ਵੀ ਨਾਲ ਨੇ ਜੀ? ਜੀ ਬਿਲਕੁਲ, ਮੈਂ ਵੇਖ ਲਿਆ ਇਨਕੋ, ਮਾਸ਼ਾਅੱਲਾ ਬਹੁਤ ਅੱਛੇ ਲੱਗ ਰਹੇ ਆਪ ਦੋਨੋਂ। ਆਏ ਹਾਏ, ਥੈਂਕ ਯੂ, ਤਾਰੀਫ ਕਰਨ ਦਾ ਸ਼ੁਕਰੀਆ। ਇਹ ਦੱਸੋ ਰਵੀਦ ਜੀ, ਤੁਸੀਂ ਪਾਕਿਸਤਾਨ ਚੋਂ ਕਿਹੜੇ ਸ਼ਹਿਰ ਤੋਂ ਬੋਲ ਰਹੇ ਹੋ? ਜੀ ਪਾਕਿਸਤਾਨ ਮੈਂ, ਮੇਰੀ ਜੋ ਪੈਦਾਇਸ਼ ਹੋਈ ਹੈ ਵੋ ਹੈ ਇਸਲਾਮਾਬਾਦ ਮੇਂ। ਓ, ਸਿਟੀ ਬੋਏ। ਔਰ ਇਸਲਾਮਾਬਾਦ ਮੇਂ ਹੀ ਮੈਨੇ ਆਪਣੀ ਐਜੂਕੇਸ਼ਨ, ਆਪਣੀ ਸਕੂਲਿੰਗ ਔਰ ਕਾਲਜ ਔਰ ਆਪਣੀ ਯੂਨੀਵਰਸਿਟੀ ਮੈਨੇ ਇਸਲਾਮਾਬਾਦ ਮੇਂ ਕੀ ਔਰ ਇਸਲਾਮਾਬਾਦ ਮੇਂ ਰਹਿਤਾ ਹੂੰ। ਕੈਪੀਟਲ ਹੈ ਪਾਕਿਸਤਾਨ? ਹਾਂਜੀ ਹਾਂਜੀ, ਪਤਾ ਹੈ ਜੀ, ਬਹੁਤ ਸੇ ਹਮਾਰੇ ਦੋਸਤ ਪਾਕਿਸਤਾਨੀ, ਯੂਲ ਬੀ ਸਰਪ੍ਰਾਈਜ਼ ਕਿ ਹਮਾਰੇ ਹਿੰਦੁਸਤਾਨ ਸੇ ਜ਼ਿਆਦਾ ਫੈਨ ਪਾਕਿਸਤਾਨ ਮੇਂ। ਅਤੇ ਅਸੀਂ ਉਹੀ ਗੱਲ ਹੈ ਕਿ ਅਸੀਂ ਪੰਜਾਬੀ, ਉਰਦੂ, ਹਿੰਦੀ ਸਭ ਮਿਕਸ ਕਰ ਰਹੇ ਹਾਂ। ਸੋ ਰਵੀ ਜੀ, ਪੰਜਾਬੀ ਤੁਸੀਂ ਕਹਿੰਦੇ ਹੋ ਤਾਂ ਪੰਜਾਬੀ ਚ ਗੱਲ ਕਰ ਲਓ ਯਾਰ, ਨਾਲ ਨਾਲ ਪੰਜਾਬੀ ਵੀ ਚੱਲੇਗੀ, ਉਰਦੂ ਵੀ, ਇੰਗਲਿਸ਼ ਵੀ ਚੱਲੇਗੀ ਥੋੜੀ ਜਿਹੀ। ਸਰ, ਜਿਹੜੀ ਮਰਜ਼ੀ ਲੈਂਗੁਏਜ, ਮਦਰਾਸੀ, ਸਾਊਥ ਇੰਡੀਅਨ, ਚਾਈਨੀਜ਼, ਜੈਪਨੀਜ਼, ਉਹ ਨਹੀਂ ਆਉਂਦੀਆਂ, ਸਿਰਫ ਪੰਜਾਬੀ, ਇੰਗਲਿਸ਼ ਔਰ ਹਿੰਦੀ ਜਾਂ ਉਰਦੂ। ਤੇ ਰਵੀ ਜੀ, ਪਹਿਲਾਂ ਤਾਂ ਹੈਪੀ ਬਿਲੇਟਿਡ ਹੈਪੀ ਬਰਥਡੇ। ਹੈਪੀ ਬਰਥਡੇ ਸਰ ਤੁਹਾਨੂੰ। ਥੈਂਕ ਯੂ ਵੈਰੀ ਮਚ, ਥੈਂਕਸ ਅ ਲੋਟ, ਇਟ ਮੀਨਸ ਅ ਲੋਟ। ਮਾਈ ਟੀਵੀ ਨੇ ਮੈਨੂੰ ਦਾਵਤ ਦੀ ਆਪਣੇ ਚੈਨਲ ਪਰ ਔਰ ਮੈਨੂੰ ਮੌਕਾ ਦਿੱਤਾ ਕਿ ਮੈਂ ਆਪਕੇ ਸ਼ੋਅ ਕਾ ਹਿੱਸਾ ਬਣ ਸਕੂੰ, ਸੋ ਇਟਸ ਅ ਗ੍ਰੇਟ ਪਲੇਜ਼ਰ ਫॉर ਮੀ। ਸਰ, ਮਾਈ ਟੀਵੀ ਵੀ ਤੁਹਾਡੇ ਲੋਕਾਂ ਕਰਕੇ ਹੀ ਹੈ, ਜੇ ਆਪ ਲੋਕ ਨਹੀਂ ਹੈ ਤਾਂ ਮਾਈ ਟੀਵੀ ਕਿੰਨੇ ਵੇਖਣਾ, ਕਿੰਨੇ ਸੁਣਨਾ, ਮੈਨੂੰ ਇਹ ਦੱਸੋ। ਆਡੀਅੰਸ ਸਰ ਗਿੱਲ ਸਾਹਿਬ, ਇਹ ਆਪਕਾ ਪਿਆਰ ਹੈ, ਆਪਕੀ ਮੁਹੱਬਤ ਹੈ ਔਰ ਬਾਕੀ ਹਮ ਕੋਸ਼ਿਸ਼ ਕਰ ਰਹੇ ਹੈ, ਹਮ ਇਤਨੇ ਅੱਛੇ ਆਰਟਿਸਟ, ਇਤਨੇ ਅੱਛੇ ਸਿੰਗਰ ਨਹੀਂ ਹੈ, ਬਸ ਲਾਈਨ ਮੇ ਲਗੇ ਹੋਏ ਹੈ ਔਰ ਬਸ ਕੋਸ਼ਿਸ਼ ਕਰ ਰਹੇ ਹੈ ਕਿ ਸਰ ਸੁਰ ਕੋ ਦੇਖਾ ਜਾਏ ਔਰ ਮੇਰਾ ਕੋਈ ਮੋਟਿਵ ਨਹੀਂ। ਕਹਤੇ ਕੋਸ਼ਿਸ਼ ਹੀ ਕਾਮਯਾਬ ਹੋਤੀ ਹੈ, ਬਿਲਕੁਲ, ਜੋ ਕੋਸ਼ਿਸ਼ ਕਰਦਾ ਹੀ ਨਹੀਂ ਉਹ ਕਿਤੇ ਨਹੀਂ ਪਹੁੰਚ ਪਾਉਂਦਾ। ਅੱਛਾ ਰਵੀ ਜੀ, ਤੁਸੀਂ ਆਪ ਮਿਊਜ਼ਿਕ ਕਰਤੇ ਹੈ ਤੋ ਆਪ, ਡੂ ਯੂ ਬਿਲੋਂਗ ਟੂ ਮਿਊਜ਼ੀਕਲ ਫੈਮਿਲੀ ਜਾਂ ਸ਼ੌਂਕ ਹੈ ਜਾਂ ਕੈਸੇ ਪੜੇ ਮਿਊਜ਼ਿਕ ਮੇਂ? ਵੈਰੀ ਗੁੱਡ ਕੁਐਸਚਨ ਕਿ ਮੇਰਾ ਬੈਕਗ੍ਰਾਉਂਡ ਮਿਊਜ਼ਿਕ ਮੇਂ ਕੁਛ ਇਸ ਤਰ੍ਹਾਂ ਹੈ ਕਿ ਮੈਨੇ 7 ਸਾਲ ਕਾ ਥਾ ਮੈਂ, ਤੋ ਮੈਂ ਮੇਰੇ ਤਾਇਆ ਜੀ ਜੋ ਕਿ ਫੈਸਲਾਬਾਦ ਸੇ ਬਿਲੋਂਗ ਕਰਤੇ ਥੇ, ਪਰ ਆਪਕੋ ਪਤਾ ਫੈਸਲਾਬਾਦ ਤੋਂ ਉਸਤਾਦ ਉਸਫਤ ਅਲੀ ਖਾਨ ਕੇ ਸ਼ਹਿਰ, ਰਿਜਾਜ਼ ਕੈਸੇ ਸਾਹਿਬ, ਐਸੇ ਬੜੇ ਬੜੇ ਫਨਕਾਰ, ਮੇਰੇ ਤਾਇਆ ਜੀ ਗਜ਼ਲ ਸਿੰਗਰ ਵਾਹ ਜੀ, ਤਾਇਆ ਜੀ ਦਾ ਨਾਮ ਲਓ। ਤੋ ਵਹਾਂ ਪਰ ਜਾਣਾ ਹੋਤਾ ਥਾ, ਤੋ ਬਚਪਨ ਸੇ ਹੀ, ਬਚਪਨ ਸੇ ਹੀ ਮੈਂ ਦੇਖ ਰਹਾ ਹੂੰ ਕਿ ਮੇਰੇ ਵਾਲਿਦ ਸਾਹਿਬ ਜੋਜ਼ਫ ਗਿੱਲ ਸਾਹਿਬ, ਜਿਨਸੇ ਮਿਊਜ਼ਿਕ ਕੀ ਤਾਲੀਮ ਮੈਂ ਹਾਸਿਲ ਵੀ ਕਰ ਰਹਾ ਹੂੰ ਔਰ ਆਪਣੇ ਉਸਤਾਦ ਜੀ ਸ਼ਫਕਤ ਅਲੀ ਖਾਨ ਜੀ, ਮੈਂ ਉਸ ਕੀ ਤਰਫ ਆਤਾ ਹੂੰ। ਤੋ ਮੈਂ ਬਚਪਨ ਸੇ ਦੇਖ ਰਹਾ ਹੂੰ ਕਿ ਮੈਂ 7 ਸਾਲ ਕੇ ਬੱਚੇ ਕੋ ਕਿਆ ਸਮਝ ਹੈ ਕਿ ਉਸਤਾਦ ਸਲਾਮਤ ਅਲੀ ਖਾਨ ਸਾਹਿਬ, ਨਜ਼ਾਕਤ ਅਲੀ ਖਾਨ ਸਾਹਿਬ ਕੀ ਕੈਸੇਟ ਲਗੀ ਹੋਈ ਹੈ, ਲੇਕਿਨ ਮੇਰੀ ਤਬੀਅਤ ਜੋ ਹੈ ਵੋ ਵਹਾਂ ਪਰ ਜਾ ਕੇ ਕਨੈਕਟ ਕਰ ਜਾਤੀ ਥੀ, ਮੁਝੇ ਵੋ ਮੌਸੀਕੀ ਸੁਣਨੇ ਕਾ ਸ਼ੌਕ ਥਾ। ਫਿਰ ਮੈਂ ਆਪਣੇ ਤਾਇਆ ਨੇ ਮੁਝੇ ਫਿਰ ਸਟਾਰਟ ਕਰਵਾਇਆ ਮਿਊਜ਼ਿਕ, ਫਿਰ ਮੈਨੇ ਆਹਿਸਤਾ ਆਹਿਸਤਾ ਉਨਕੀ ਰਹਿਨੁਮਾਈ ਮੇਂ ਰਹਿ ਕਰ ਫਿਰ ਮੁਝੇ ਥੋੜਾ ਬਹੁਤ ਸਮਝ ਲਗਾ, ਤੋ ਬਸ ਫਿਰ ਆਹਿਸਤਾ ਆਹਿਸਤਾ ਕਰਤੇ ਕਰਤੇ ਚੱਲ ਰਿਹਾ। ਆਪਣੇ ਉਸਤਾਦ ਸਲਾਮਤ ਅਲੀ ਖਾਨ ਸਾਹਿਬ, ਨਜ਼ਾਕਤ ਅਲੀ ਖਾਨ ਸਾਹਿਬ ਕਾ ਨਾਮ ਲਿਆ, ਇਹ ਸ਼ਾਮ ਚੁਰਾਸੀ ਘਰਾਨੇ ਸੇ ਬਿਲੋਂਗ ਕਰਤੇ ਹੈ ਪਤਾ? ਅਸਲ ਮੇਂ ਮੈਨੇ 2014 ਮੇਂ ਦੀ ਮੈਸਟਰੋ ਦੀ ਵਨ ਐਂਡ ਓਨਲੀ ਮਾਈ ਗ੍ਰੇਟ ਉਸਤਾਦ ਜੀ ਉਸਤਾਦ ਸ਼ਫਕਤ ਸਲਾਮਤ ਅਲੀ ਖਾਨ ਸਾਹਿਬ ਜੀ ਨੇ ਗੰਡਾ ਬੰਦ ਸ਼ਾਗਿਰਦੀ ਕੀ। ਵਾਹ ਜੀ, ਸ਼ਫਕਤ ਅਲੀ ਖਾਨ ਸਾਹਿਬ ਕੇ ਸ਼ਾਗਿਰਦ ਹੈ ਜੀ? ਜੀ ਬਿਲਕੁਲ, ਮੈਂ ਉਸਤਾਦ ਸ਼ਫਕਤ ਸਲਾਮਤ ਅਲੀ ਖਾਨ ਸਾਹਿਬ ਕਾ ਗੰਡਾ ਬੰਦ ਸ਼ਾਗਿਰਦ। ਹਮ ਜਾਣਤੇ ਹੈਂ ਅੱਛੀ ਤਰ੍ਹਾਂ ਸੇ, ਹਮ ਚਾਰੋਂ ਭਾਈਓ ਕੋ ਬਹੁਤ ਅੱਛੀ ਤਰ੍ਹਾਂ ਸੇ ਜਾਣਤੇ ਹੈਂ ਜੀ। ਜੀ ਬਿਲਕੁਲ ਬਿਲਕੁਲ, ਔਰ ਮੈਂ ਬਸ ਉਨਕਾ ਫੈਨ ਵੀ ਹੂੰ ਔਰ ਉਨਸੇ ਪਿਆਰ ਵੀ ਕਰਤਾ ਹੂੰ, ਉਨਕੀ ਆਪਕੋ ਚੀਜ਼ੇਂ ਵੀ ਕੁਛ ਸੁਣਾਏਂਗੇ ਔਰ ਕੁਛ ਆਪਕੋ ਆਪਣੇ ਉਸਤਾਦ ਜੀ ਕਾ ਕੁਛ, ਤੋ ਬਸ ਇਸ ਤਰ੍ਹਾਂ ਹੀ ਮੇਰੀ ਬਸ ਲਾਈਫ ਮੂਵੀ ਕਰਾਇਆ। ਫਿਰ ਮੈਂ
کوشش کر رہا ہوں کہ کلاسیکل کو بھی جو اپنے گھرانے کی روایت ہے اس کو بھی لے کر چلوں اور کاسا اور ہے اس کو بھی دیکھوں, یہ میں چیک کر رہا ہوں. ٹھیک ہے, تو باقی کی باتیں ہم بیچ دوران کرتے رہیں گے. میں چاہنی ہوں جڑی ساری آڈینس ہے پہلے ایک نمونہ ویکھ لوے تہاڈی آواز دا تے کچھ ہو جائے جو تہاڈا دل کردا ہے. اینی تھنگ جی ضرور, کیوں نہیں. تو میں شروع کروں گا. ہمارے گھرانے کا جو سٹائل ہے وہ کلاسیکل ہے. اوکے جی, تو میں میرے ساتھ میرے بڑے بھائی دانیال گل, وہ ہارمونیم پہ سنگت کریں گے اور تھوڑا سا میرا ساتھ بھی دیں گے. کیا بات ہے, واہ جی واہ, ارشاد گاتے ہیں. دانیال گل میرا ساتھ دیں گے, راگ راگیش. کیا بات, میرے ظاہری سی بات ہے میرے پاس طبلہ نہیں ہے, طبلہ نہیں ہے اور اس ٹائم پر میں ہارمونیم اور پونپورے کے ساتھ ہی جو پرفارم کروں گا, تو غلطی کو ساتھ ہی ہو جائے تو پلیز معاف کر دیجیے. پہلے پہلے کہتے تو طبلہ لے کے میں بیٹھ جاتا یہاں پہ. طبلہ طبلے والا ہے میرے کو راگ راگیشری پہلے میں بتاتا چلوں. ٹھیک ہے جی, راگ راگیشری ٹھاٹ کا راگ ہے اور جاتے ہوئے پانچ سر لگتے ہیں اور آتے ہوئے چھ سر لگتے ہیں. کیا بات, مدھم سر وادی ہے اور سا جو ہے وہ سمواد. یہ آپ سب کی نظر راگ راگیشری. شور ارشاد. اچھا گا رہے آپ کے بھائی کی بھی آواز بہت اچھی ہے بائی دی وے. وارم اپ Bye.
ਬ੍ਰਦਰ ਬਹੁਤ ਅੱਛੇ ਬਿਲਕੁਲ
क्या बात बहुत जी, बहुत बढ़िया, बहुत बढ़िया आपने गाया। आपकी संगत जिन्होंने की उन्होंने बड़ी अच्छी संगत एक्चुअली एक्चुअली रवीद, मुझे जो भी वहाँ पर तुम्हारे साथ बैठे हैं अपने फ़ोन से या किसी के फ़ोन से सेल्फी खींच कर मुझे भेजे, मैं अभी के अभी इसमें लगाऊंगी हमारी लाइव वीडियो में उन सबको जो आपके साथ में इस वक्त। तो सबका जी बिल्कुल जी, थैंक यू जी, थैंक यू आपका, क्योंकि इतना सुरीला म्यूजिक सुनने को मिल रहा है। पंजाबी बोल लेंदे हो? पंजाबी जी कुछ ठीक ठाक ही बोल लेना, आज कोशिश करांगा और भी चंगी हो जाएगी। हां क्या बात है, साडे नाल रहोगे तो ऐश करोगे, चंगी हो जाएगी सर। लेकिन तुसे दोना भरावां ने बहुत अच्छा गाया। रवीद नु तां मैं सुनदी रहनी आ, तुहानू मैं पहली दफा सुनिया, बहुत ही अच्छा गाया। और टुगैदर गाना संगत दे नाल गाना बहुत मुश्किल है, क्योंकि तुहानू सुर दे नाल सुर मैच करने पैंदे। वाह वाह क्या बात जी, तुसी आप बहुत ही सुरीले लोग जेडे सुर नु प्रमोट कर रहे हो, और रियल जो म्यूजिक है, जो जेन्युइन म्यूजिक है, उनु प्रमोट कर रहे हो। इससे बड़ी कंट्रीब्यूशन आजकल के इस सिचुएशन में और कोई नहीं हो सकता। बिल्कुल। अच्छा मैं एक बार हाँ जी बोले, डीपली आपका शुक्रिया करना चाहता हूं। नहीं ठीक है, मैं एक बार फिर मेक श्योर करना चाहता हूं, आप शफकत सलामत अली जी के शागिर्द हैं, ना कि शफकत अमानत अली के, करें? जी मैं शफकत सलामत अली खान साहब, जो कि शाम चौरासी घराने से, जो सलामत अली खान साहब के बेटे हैं सबसे छोटे। जी बिल्कुल, मैं क्या अमेजिंग घराना है यार, वो हमारे स्टूडियो में आए हैं सर, उनके साथ हमने 2 घंटे का लाइव प्रोग्राम किया। अमेजिंग एज ए असीं तां बचपन तो फैन आ उन्हां दे पूरे घराने तो, उन्हां दे फादर साहब और उस तो बाद खुद शफकत जी। और मैनू अज झलक नज़र आई तुहाडे चो, वाकई लग्या कि तुसी शागिर्द हो। तुसी मेरे लिए ऑनर की बात है, मेरे लिए बहुत ज़्यादा ऑनर की बात है कि मुझे उस्ताद, मेरे जो उस्ताद हैं, मेरे जो मेस्टर हैं, उनकी खुशबू आ गई बस एवरीथिंग। आपने अभी जो गाया ये 3 ताल में गाया जो कि 16 मात्रा है, इनके बड़े बेटे शराफत अली भाई जब बॉम्बे में हमारे घर ठहरे थे 2 महीने सारे के सारे, तब उन्होंने मुझे 21 ताल सिखाई थी जो भी 16 मात्रा के में, लेकिन उस 21 ताल में ये है कि उसका सम खाली पे। वो ताल एक, मैं आपको एक ताल है उसका नाम है पंजाबी धमार, इसका सम खाली पर है। हाँ जी, उसके बोल कुछ इस तरह है, वो 14 मात्रे का है, और उसकी जो उठान है वो कुछ, अब तबला सुनने वाले भी लोग सुन रहे होंगे। sure, बिल्कुल ऑफ कोर्स। उसके कुछ बोल इस तरह है, 1 2 3 ओ त्रता धिन टिक धिन धिन त्रता आगे टिक धागे तिन ने था टिक टिक था। ये रहा सब। सो जी, ये साढ़े तरफों असी म्यूजिक लवर हाँ, और साढ़ी तरफों मैं बहुत ग्लैड हाँ कि मैं राइट परसन नू मौका दिता है माई टीवी ते, क्योंकि जड़े असली सिंगर ने, जड़े असली म्यूजिक लिसनर्स ने या पिछों घराने तो म्यूजिक सीखते आ रहे ने, उन्होंने मौका नहीं मिल पाता, उन्होंने प्लेटफॉर्म नहीं मिलता, क्योंकि जड़ी दूसरी दुनिया जड़े कि शौक टाइप के लोग ने या जड़ी अजकल शौक गायकी आ गई है ਉਹਨੂੰ ਮੌਕਾ ਮੌਕਾ ਜ਼ਿਆਦਾ ਮਿਲ ਜਾਂਦਾ ਹੈ। ਸੋ ਆਈ ਐਮ ਸੋ ਗਲੈਡ ਟੂ ਹੈਵ ਯੂ ਔਨ ਮਾਈ ਟੀਵੀ। ਔਰ ਅਬ ਯਕੀਨ ਕਰੇ ਮੁਝੇ ਐਸੇ ਹੀ ਫੀਲ ਹੋ ਰਹਾ ਹੈ, ਔਰ ਮੈਂ ਆਪਣੇ ਭਾਈ ਸੇ ਵੀ ਪੁੱਛਤਾ ਹੂੰ ਕਿ ਐਸਾ ਲੱਗ ਰਿਹਾ ਕਿ ਜੈਸੇ ਆਪਕੇ ਪਾਸ ਹੀ ਬੈਠੇ ਹੈ ਔਰ ਆਪਕੋ ਇਤਨਾ ਜਾਣਤੇ ਹੈਂ ਬੈਠ ਕੇ ਦੇਖਤੇ ਹੈਂ। ਹਾਂ ਸਰ, ਹਮੇ ਵੀ ਐਸੇ ਹੀ ਲੱਗ ਰਿਹਾ ਕਿ ਆਪ ਹਮਾਰੇ ਸਟੂਡੀਓ ਮੇ ਹੈਂ। ਅਸਲ ਮੇ ਕਿਆ ਹੋ ਗਿਆ ਕਿ ਚਾਹੇ ਹਮ ਬਹੁਤ ਦੂਰ ਹੈ, ਲੇਕਿਨ ਇਸ ਇੰਟਰਨੈਟ ਨੇ ਦੁਨੀਆ ਬਹੁਤ ਛੋਟੀ ਕਰ ਦੀ ਹੈ। देखो अभी हम लोग लाइव बात कर रहे हैं और लाइव आपको सुन रहे हैं। रात के कितने बज गए हैं पाकिस्तान में? 2 रात की, क्या टाइम हो रहा है भैया? हो रहे हैं 2:15, ढाई हो रहे हैं। देखो जी 2:30 बजे जे मुंडे दी इन्नी सोहनी आवाज आ रही है, तो इमेजिन करो कि जदों ये अपना सो सू के उठ के उठते होने तो कितनी सोहनी आवाज आती होगी। तो भाई रवि जी, आप दोनों भाई साथ में रियाज करते हैं या अलग अलग?
اصل میں میرے جو بڑے بھائی ہیں دانیال گل, ہم آپ کو یہ بڑی عجیب سی بات لگی کہ ہم نے زندگی میں فرسٹ ٹائم کبھی ساتھ پرفارم کیا آج. کیا بات ہے, اب یہ سلسلہ بن چکا ہے اور یہ ہوتا رہے گا. ویری گڈ, ویری گڈ, سو پراؤڈ آف یو. دیکھو ہم دونوں ساتھ میں کام کرتے ہیں. میرے سب سے بڑے بھائی ہیں, میں سوری ٹو انٹرپٹ یو, میرے جو سب سے بڑے بھائی ہیں رادیل گل, وہ آپ ان کو سنیں گے اگر کبھی موقع ملے تو. وہ اس کائنڈ آف, اس کا ٹون اتنا خوبصورت ہے جیسے موہت چوہان اور اریجیت سنگھ اور آتے. کیا بات, اچھے خوبصورت پاری آواز. اوکے, تو آپ صرف کلاسیکلی گاندے ہو یا لائٹ بھی تھوڑا سا کچھ؟ یہ بڑا ورسٹائل ہے, نیچے آ جاتے کلاسیکل. اچھا اچھا, بیفور ہم لوگ آگے جائیں, کیونکہ کلدیپ آج پہلی بار آپ سے بات کر رہے ہیں, بیفور ہم آگے جائیں مجھے یہ بتائیں کہ اور کیا کیا کر لیتے ہیں آپ, لائک لکھتے بھی ہیں, میوزک بنا لیتے ہیں, اور کیا کیا کرتے ہیں, اپنی تھوڑی سی اپنے بارے میں بتائیں. جیسے کہ میں نے میوزک اسٹارٹ لیا کلاسیکل سے, تو کلاسیکل بیس ہے موسیقی کی. اگر آپ ایک بلڈنگ کھڑی کرتے ہیں اور اس بلڈنگ کی اگر بیس فاؤنڈیشن ہوگی تو وہ کچھ عرصے میں گر جائے گی. بالکل بالکل صحیح. بے شک آپ لوگ بچے, تو اگر آپ کی بیس کلاسیکل میوزک ہے اور اس کے ساتھ آپ دوسرے میوزک کو دیکھ رہے ہیں, ٹھیک ہے, جیسے اس میں غزل بھی آ جاتی ہے, اس میں پاپ بھی آ جاتا ہے, آپ اس میں آپ سیمی کلاسیکل آتا ہے کلاسیکل کے بعد, اس میں پھر غزل پاپ میں گانے وغیرہ, یہ میں سب قوالی بھی کرتا ہوں میں. صوفیزم جو ہے, کیا بات, اس کے کیا کلام ہے, خواجہ غلام فرید, بلے شاہ, واہ. پھر اس کے بعد میں قوالی استاد صفت علی خان صاحب کو بھی تھوڑا بہت بس کوشش کر لیتے. تو اپنا میوزک جو میں نے اپنے دو گانے ابھی میں نے کمپوز کیے ہیں, تو میں آپ کو اپنا گانا تو ابھی وہ ریلیز نہیں ہوا, لیکن میں اس کی آپ کو ایک دو لائن شعر سنا دیتا ہوں. شور شور کہ ارشاد, تیرے نام کی کچھ شام ہے, تیرے نام کی کچھ شام ہے, تیری خوشبو لے کر چلتی ہے ہوا, تجھے چومتی ہے میری آنکھیں, تجھے سوچتی ہے میری سوچیں, تجھے دیکھتے ہی مجھے وہ کیا بات ہے. ایک دوسرے کے ہو جائیں, ایک دوسرے کے ہو جائیں, کہیں بادلوں میں کھو جائیں, بنے ایک دوسرے کا دل کا ہم قرار, کہیں پھول بن کے کھلتی ہو, اس روشنی میں ملتی ہو, اسے چھونے سے آ جاتا ہے قرار. تو یہ میں ابھی اس کو کر رہا ہوں اور اس کو میں ایکوسٹک بنا رہا ہوں میں گٹار کے ساتھ. تو میں آپ اگر کچھ لائٹ آپ سننا چاہتے ہو میں آپ کو پلیز ارشاد, آپ ہی کا ریڈیو مائی ٹی وی ریڈیو, آپ ہی کا, آپ کا پورا شو ہے, جو مرضی کریں. آج ہم اور کوئی گانے نہیں بجائیں گے, آج صرف اور صرف تم آپ کے لیے مائی ٹی وی پورا ٹائم ڈیلیکیٹ کر آپ کے لیے. چلے, میرے ایک اسی اسکیل پہ تھا تو میرے مائنڈ میں گانا آ گیا ارشاد. اب کافی ویورز میرے بھی جاننے والے کافی دیکھ رہے ہیں, تو آپ سب کو جتنے بھی دیکھتے ہیں تو ہم سے خفا ہو گئے اے جان تمنا, ٹھیک ہے ہوئے موسم کا مزہ. کیا بات, کیا بات, یہ رات یہ برسات یہ ساون کا
क्या बात। इस रुत में गरीब की दुआ क्यों नहीं लेते, इस रुत में गरीब की दुआ क्यों नहीं लेते, मौसम का मजा क्यों नहीं लेते, क्यों हमसे खफा हो गए जान तो बताओ, मौसम का मजा क्यों नहीं लेते, क्या बात। देखो तो जरा झांक के बाहर की फजा में, बरसात ने एक आग लगा दी है हवा में, इस आग को आपकी नजर है शोर शोर था, इस आग को सीने में बसा क्यों नहीं लेते, इस लाग को सीने में बसा क्यों नहीं लेते, भी हुए मौसम का मजा क्यों नहीं लेते, वाजिब से पता हो गए पहचाने तुम्हारा, भी हुए मौसम का मजा क्यों नहीं लेते, क्या बात। रोज आ गया शायद ऑडियंस नूं लग रहा है एक तो लाइव गा रहे हो प्लस असी फोन टू फोन है गया। सो जो असी सुन रहे हो तुहाडी असल गायकी दा 5% भी नहीं हैगा, अगर तुहानूं लाइव सुनिया जाए तो यू आर एक्सलेंट। बिल्कुल, और मैं दसा कि मेहंदी हसन दे साडे खानदान दे विच मेरा भांजा भतीजा जोगन सिंह पारस क्रेजी अबाउट मेहंदी हसन, उन्होंने हुणे कुछ स्नैपचैट ते मैनूं कुछ मैसेज भी भेजिया कि शायद कुछ होर सुनना चाहते ने, लेकिन मैं ऑलरेडी फोन ते आ तुहाडे नाल ते मैं फोन नूं मैं सराउंड नहीं करांगी, मैं कहांगी जोवन जी अगर तुसीं फोन वेख रहे हो ते मैनूं माई टीवी दे नंबर ते मैसेज पाओ, नंबर है 216-800-6988। जे थोड़ी भी कोई फेवरेट सॉन्ग हैगा, गज़ल हैगा, कव्वाली हैगी, ही इज़ अ वर्सटाइल सिंगर, तो फरमाइश कर सकते हो, नंबर हैगा 216-800-6988। सर रवि जी तुसी सिर्फ उत्थे लोकल पाकिस्तान वगैरह जो शोज करते हो या अब्रॉड भी बाहरले देशों से भी आए हो कभी? जी मैं आपको बताता हूँ, मैंने पाकिस्तान में जो अच्छे अच्छे जो टीवी चैनल्स हैं जिसमें हमारे यहाँ पे एटीवी है, पाकिस्तान टेलीविजन है, एटीवी एटीवी अपना चैनल, उस पर मैंने परफॉर्म किया है, मैं यहाँ पे रेडियो पे प्रोग्राम्स भी करता हूँ। ओह वेरी गुड। और लाइव लाइव कॉन्सर्ट्स यूनिवर्सिटीज में, कॉलेज वगैरह में, और जो लाइव गिग्स होते हैं हमारे यहाँ पे, तो मैं आई परफॉर्म विद माय बैंड। अब्रॉड मुझे कभी मौका नहीं मिला, I forget any chance, so like, it's, it's
नहीं नहीं आप जैसे सिंगर को आना चाहिए, महाराज रब करे कि आप जैसे सिंगर को आना चाहिए अमेरिका में, क्योंकि यहाँ पर भी बहुत सुनने वाले, अच्छे अच्छे सुनने वाले लोग हैं, गुड लिसनर्स हैं। जैसे आप गुड सिंगर से अगर आगे आगे गुड लिसनर्स ना हो तो उधर भी फायदा नहीं हैगा। सो लेकिन यहाँ पर भी बहुत अच्छे अच्छे सुनने वाले हैं। क्या बात है। लो जी एक मैं थानू, तुसी बने रहो लाइन ते। रवेद जी बड़े सारे मैसेजेस लिखे ने, थोड़े जे पढ़ लेने हैं। ते अली कजीम रजा, काश कैसे हैं, कैसे हैं आप, वेरी नाइस शो, तुसी ग्रेट हो, कीप इट अप, लव यू ब्रो। तालेहा मिर्जा जी कहंदे ने लव यू ब्रो। ते तालेहा जी थानू असी अच्छे नहीं लगे? अच्छा अच्छा ते चलो अच्छी गल है कि बड़े सारे मैसेजेस आ रहे ने, और मैं सरप्राइज भी हाँ और हैप्पी भी हाँ कि पाकिस्तान च लोग जाग के तोड़ा म्यूजिक भी सुन रहे, तो लाइव देख रहे हैं, विच इज़ वेरी गुड। तो मैनू ये दसो कि तुसी रोज सवेरे कोई रियाज वगैरह करते हो, किदा ख्याल रखते हो अपनी आवाज का? बहुत अच्छा सवाल किया आपने। हाँ पोल तो मैं नहीं खोलांगी लेकिन रात के 2:30 बजे रियाज ही तो हो रहा, और की हो रहा इस टाइम? टू बी वेरी ऑनेस्ट विद यू, मैंने रियाज कुछ अरसे से नहीं किया, छोड़ा हुआ है। ओके, मैं भी आउट ऑफ प्रैक्टिस हूँ। आप लोग यकीन नहीं करेंगे मैं आउट ऑफ प्रैक्टिस हूँ अभी, लेकिन ये है कि मैं गाए बगाए अपने, अब जैसे कि मैं कोई भी तर्स छेड़ के बैठा हूँ, जैसे कि मैं वाले साहब के पास बैठ जाता हूँ अपने वो कंपोजिशन लेके, वो मुझे कहते हैं किस तरह कहो उस तरह कहो, तो फिर वो मेरी आगाह मुझे करते रहते हैं कि इस तरह इस अपने अपने वाले का नाम भी बताएं। मेरे वाले साहब का नाम है जोरत, बेसिकली माय डैड इज नेशनल क्रिकेट प्लेयर, एंड उन्होंने अब्दुल कादिर जो हमारे पाकिस्तान के बहुत बड़े क्रिकेटर, इमरान खान, माजिद खान, और यानी कि वर्ल्ड क्लास जो क्रिकेटर रहे हैं उनके साथ उन्होंने क्रिकेट खेली है। क्या बात। इंडिया में जब सुनील गवास्कर और कपिल देव और ये सब जब पाकिस्तान इस्लामाबाद आए थे, तो पीसी होटल में जब यहाँ पर ठहरे थे तो मेरे वाले साहब भी उनके साथ, तो मतलब कि इस तरह के वो, और अभी कोचिंग कर रहे हैं क्रिकेट की। और म्यूजिक में उनका ये कॉन्ट्रीब्यूशन है कि उन्होंने हमेशा से ही जो उनका वक्त गुजरा है वो उस्ताद सलामत अली खान साहब उनको अपना कहते थे कि तुम मेरे भाई हो, क्या बात, हमसे अपने भाले दिल उनसे शेयर करते थे और बड़ा बड़ा प्यार करते थे उस्ताद सलामत अली खान साहब, उस्ताद नुसरत अली खान साहब का घर आना जाना, तो बस इस तरह बस फैमिली में म्यूजिक चलता रहा और बस सुनते थे। ऑलरेडी बड़ा अजीब सा कॉम्बिनेशन मैंने देखा है कि एक ओवर में 6 बॉल होते हैं और सरगम में 7 सुर, तो ये 6 और 7 कैसे मिले, आई एम वेरी सरप्राइज्ड। क्या बात है, क्या बात है, क्या बात, छड़दा गल्ला है भी कदी कदी। असी जे तुसी गेलो तो असी भी गेल है। हाँ जी चलो, गिल्ला दा नाम रोशन किता, तुसी दिल बागो बाग हो गया गिल्स नू देख के। अच्छा हुण मैनूं ये दसो, हुण आपां क्लासिकल सुनिया, मेहंदी हसन खान साहब दी गजल भी सुन ली, ते होर कोई लाइट या फिल्मी गाने या कुछ ऐसी चीज भी तुसी? गिटार दे नाल बहुत अच्छा गांदे। हाँ मैं सुनिया कल थोड़ा जिहा। हाँ क्योंकि ऑडियंस हर टाइप दी है ना, ज्यादा पूरा बाजे का रियाज दिल कर रहे।
वन ऑफ माय फेवरेट उस्ताद नुसरत फतेह अली खान और मेहंदी हसन मतलब अज जिन्हें अच्छे फेमस जड़े मेरे जिन्हों मैं सुनती हूँ सुन के वड्डी हुई हाँ सारे तुसी उन्होंने गा रहे हो हैट्स ऑफ टू यू क्योंकि उन्होंने सारे नु गाना बहुत डिफिकल्ट है जी जी बिल्कुल बिल्कुल सही कह रहे हैं और कवाली तो आपको पता है कि एक बंदे का काम नहीं है बहुत मुश्किल काम है मेरे साथ जो मेरा बैंड होता है उसमें हम जाहिर सी बात है तबले वाला और वो जिसमें फिर रूह लग जाती है लय कारी भी उसमें कोशिश की जाती है उसमें गिरा लगाना और फिर वो पेडियो अभी तो मैंने बस डेमो सा आपको थोड़ा सा सर वो क्या कहते बिरयानी पकी या नहीं पकी एक चावल खा के पता लगता है सो एक चावल दे दाने नाली पता चल जाता है पकी पकी हुई है सो तो सी अच्छे सुन दे
ਲੇਕਿਨ ਇਹ ਜ਼ਰੂਰ ਰੈਕਮੈਂਡ ਕਰਾਂਗੀ ਕਿ ਰਿਆਜ਼ ਮਸਟ ਕਰਿਆ ਕਰੋ, ਨੋ ਮੈਟਰ ਵਾਟ, ਲੇਕਿਨ ਕਰੀ ਜਾਓ, ਕਰੀ ਜਾਓ, ਕਰੀ ਜਾਓ। ਦੇਖੋ ਅੱਜ ਮਿਊਜ਼ਿਕ ਦੇ ਜ਼ਰੀਏ ਅੱਜ ਅਸੀਂ ਇੱਕ ਦੂਸਰੇ ਨੂੰ ਰੂਬਰੂ ਹੋ ਰਹੇ ਹਾਂ, ਅੱਜ ਇੰਟਰਨੈਟ ਦੇ ਜ਼ਰੀਏ ਤੁਹਾਡੇ ਨਾਲ ਮਿਊਜ਼ਿਕ ਨੇ ਰਿਸ਼ਤਾ ਬਣਾਇਆ ਸਾਡਾ। ਅਸੀਂ ਗਿੱਲ, ਅਸੀਂ ਲਾਸਟ ਟਾਈਮ ਜ਼ਰੂਰ ਸਾਂਝੀ ਕਰ ਰਹੇ ਹਾਂ ਇੱਕ ਦੂਜੇ ਨਾਲ, ਕਿਉਂਕਿ ਗਿੱਲ ਹਾਂ, ਅਸੀਂ ਵੀ ਗਿੱਲ ਹਾਂ, ਲੇਕਿਨ ਮਿਊਜ਼ਿਕ ਨੇ ਇਹ ਰਿਸ਼ਤਾ ਸਾਡਾ ਹੋਰ ਵੀ ਤਾਜ਼ਾ ਕਰ ਦਿੱਤਾ। ਔਰ ਬਾਕੀ ਜਿਹੜੀ ਆਡੀਅੰਸ ਸਾਨੂੰ ਦੇਖ ਰਹੀ ਹੈ ਉਹਨਾਂ ਨਾਲ ਵੀ ਤੁਹਾਨੂੰ ਇਸ ਮਿਊਜ਼ਿਕ ਦੇ ਕਰਕੇ ਹੀ ਤੁਹਾਡੀ ਜਰਨੀ ਇੱਥੇ ਤੱਕ ਲੈ ਕੇ ਆਈ ਹੈ। ਮੈਂ ਜਿਹੜੀ ਸਾਡੀ ਆਡੀਅੰਸ ਸਾਨੂੰ USA 'ਚ, ਕੈਨੇਡਾ 'ਚ ਜਾਂ ਜਿੱਥੇ ਤੋਂ ਬੈਠ ਕੇ ਤੁਹਾਨੂੰ ਦੇਖ ਰਹੀ ਹੈ। ਬਿਲਕੁਲ ਸਹੀ ਕਹਿ ਰਹੇ ਹਾਂ, ਮੌਸੀਕੀ ਜੋ ਹੈ ਵੋ ਉਸਨੇ ਮੇਰੇ ਖਿਆਲ ਸੇ ਇਹ ਮਿਊਜ਼ਿਕ ਕੀ ਬਾਉਂਡਰੀਜ਼ ਨਹੀਂ ਹੋਤੀ। ਬਿਲਕੁਲ। ਔਰ ਸੁਰ ਜੋ ਹੈ ਵੋ ਸੁਰ ਸੁਰੀਲੇ ਲੋਗੋਂ ਕੇ ਸਾਥ, ਸੁਰ ਜੋ ਹੈ ਵੋ ਸੁਰ ਕੇ ਸਾਥ ਮਿਲ ਜਾਤਾ ਹੈ। ਸ਼ੋਰ ਸ਼ੋਰ। ਅਬ ਜੈਸੇ ਰੇ ਗਾਨੇ ਤੇ ਜਾਗੀ ਤੂੰ ਨਾ ਕਹੀਂ ਮਿਲੇਗਾ। ਇੱਕ ਉਸਤਾਦ ਸਲਾਮਤ ਅਲੀ ਖਾਜ਼ਰ ਕੀ ਬਾਤ ਹੈ, ਉਨਸੇ ਇੱਕ ਟੀਵੀ ਸ਼ੋਅ ਮੈਂ ਪੁੱਛਾ ਕਿ ਖਾਜ਼ਰ ਨੇ ਜੋ ਸਾਰੇ ਗਾਮਾ ਬਾਦਾ ਨੀਸਾ ਗਾਤੇ ਹੈ ਇਸਕਾ ਮਤਲਬ ਕਿਆ ਹੈ। ਤੋ ਉਹਨੇ ਕਿਹਾ ਯਾਰ ਅੱਛਾ ਸਵਾਲ ਤਾਂ ਬੜਾ ਇੱਕ ਯੂਨੀਕ ਸਵਾਲ ਹੈ ਕਿ ਜੋ ਸਾਰੇ ਗਾਮਾ ਬਾਦਾ ਨੀਸਾ ਗਾਤੇ ਹੈ ਇਹ ਕਿਆ। ਤੋ ਉਹਨੇ ਬੜੀ ਬਾਤ, ਬੜੀ ਬਾਰੀਕ ਬਾਤ ਕੀ, ਉਹਨੇ ਕਿਹਾ ਸਾ ਸਾਧੂ ਸਾ ਸਾਧੂ ਸਾ ਸਾਧੂ ਸਾਂਚੀ ਸੁਰ ਕੋ ਰੇ ਰੱਬ ਕੇ ਨਾਮ ਕੋ ਗਾ ਗਾਓ। ਕਿਆ ਬਾਤ, ਬੜੀ ਬਾਰੀਕ ਬਾਤ ਹੈ। ਮਾਂ ਮੱਧਮ ਸੁਰ ਮੇ, ਮਾਂ ਮੱਧਮ ਸੁਰ ਮੇ ਪਾ ਪੰਚਮ ਪੁਕਾਰੋ ਧਾ ਧਿਆਨ ਸੇ ਦੀ ਉਸ ਨਾਮ ਕੋ ਜੋ ਸਾ ਸਾਂਚੀ ਸੁਰ। ਕਿਆ ਬਾਤ, ਇਹ ਆਪਕੋ ਆਪਕਾ ਆਪਨੇ ਹਮੇ ਮੌਕਾ ਦੀਆ ਔਰ ਆਪਨੇ ਥੈਂਕ ਯੂ। ਔਰ ਤੁਹਾਰੇ ਚਾਹਨੇ ਵਾਲੇ ਜੋ ਹੈ ਉਨਕੇ ਵੀ ਮੈਸੇਜਸ ਆ ਰਹੇ ਹੈ। ਇਮਰਾਨ ਗਿੱਲ ਜੀ ਲਿਖ ਰਹੇ ਨੇ, ਮੇਰੇ ਖਿਆਲ ਪਾਕਿਸਤਾਨ ਹਮ ਜਾਗ ਰਹੇ ਹੈ ਔਰ ਆਪਕੋ ਸੁਣ ਰਹੇ ਹੈ ਤੁਹਾਡੇ ਇਮਰਾਨ ਗਿੱਲ ਸਾਹਿਬ। ਐਨ ਇਮਰਾਨ ਜੀ ਨੇ ਇੱਕ ਹੋਰ ਗੱਲ ਵੀ ਕੀਤੀ ਹੈ, ਕੁਲਦੀਪ ਗਿੱਲ ਵੀ ਗ੍ਰੇਟ ਹੋ। ਅੱਛਾ ਜੀ, ਵਾਹ ਜੀ, ਅਸੀਂ ਐਵੇਂ ਗ੍ਰੇਟ ਹੋਈ ਜਾ ਰਹੇ। ਦੇਖੋ ਰਵੀ ਜੀ ਤੁਹਾਡੇ ਨਾਲ ਬੈਠ ਕੇ ਅਸੀਂ ਗ੍ਰੇਟ ਹੋ ਰਹੇ। ਰਾਤ ਨੂੰ 2:30 ਵਜੇ ਗਵਾਹ ਸੀ ਰਵੀਤ ਤੋਂ ਰਹੇ ਹਾਂ, ਲੇਕਿਨ ਦੇਖੋ ਵਾਹ ਵਾਹ ਸ਼ਾਇਦ ਕੁਲਦੀਪ ਗਿੱਲ ਨੂੰ ਮਿਲ ਰਹੀ ਹੈ। ਲੇਕਿਨ ਮੈਂ ਲੋਕਾਂ ਨੂੰ ਇਹ ਦੱਸਾਂ ਕਿ ਸੰਗੀਤ ਬਹੁਤ ਹੀ ਮੁਸ਼ਕਿਲ ਕੰਮ ਹੈ, ਇੱਕ ਸਾਧਨਾ ਹੈ ਜਿਹੜਾ ਸਾਧੇਗਾ, ਇੱਕ ਪੂਜਾ ਦੀ ਤਰੀਕੇ ਦੀ ਹੈ, ਜਿਹੜਾ ਇਹਨੂੰ ਕਰੇਗਾ ਉਹ ਇਹਨੂੰ ਪਾ ਜਾਏਗਾ। ਸੋ ਰਿਆਜ਼ ਹੀ ਸਾਰਾ ਕੁਛ ਹੈ ਸਰ। ਜੀ ਜੀ ਬਿਲਕੁਲ ਐਸੀ ਹੈ, ਮੈਂ ਰਿਆਜ਼ ਕਰਤਾ ਹੂੰ। ਅਗਰ ਕੋਈ ਆਪਕਾ ਸ਼ੋਅ ਕਰਾਨਾ ਚਾਹੇ ਯਾ ਕਾਨਸਰਟ ਕਰਾਨਾ ਚਾਹੇ, ਕਾਂਟੈਕਟ ਕਰੇ ਆਪਕਾ ਕਾਂਟੈਕਟ ਯਾ ਵੈਬਸਾਈਟ ਯਾ ਆਪ ਕਿਆ ਕਿਆ ਕਰਤੇ ਹੈ, ਆਪ ਕੁਛ ਇਨਫੋਰਮੇਸ਼ਨ ਸ਼ੇਅਰ ਕਰੇਂਗੇ ਹਮਾਰੀ ਆਡੀਅੰਸ ਕੇ ਸਾਥ। ਰਾਵੀਦ ਗਿੱਲ ਚਲੋ ਰਵੀਦ ਗਿੱਲ ਨੰਬਰ ਕਿਆ ਵਟਸਐਪ ਕਾ ਵੋ ਵੀ ਦੇ ਦੋ, ਕੁੜੀਆਂ ਨੇ ਕਾਲ ਕਰ ਮਾਰਨੇ ਨੇ, ਕੋਈ ਗੱਲ ਨਹੀਂ। ਜਿਹੜੇ ਸਾਡੇ ਪ੍ਰੋਗਰਾਮ ਦੇਖ ਰਹੇ ਨੇ ਉਹ ਰਵੀਦ ਗਿੱਲ ਨੂੰ ਅਸੀਂ ਟੈਗ ਲਗਾਇਆ ਹੋਇਆ, ਸੋ ਉਹ ਆਰਾਮ ਨਾਲ ਉਹਨੂੰ ਲੱਭ ਸਕਦੇ ਆ। ਅਗਰ ਨਹੀਂ ਮਿਲ ਰਿਹਾ ਕੰਟੈਕਟ ਅਸ, ਵੀ ਵਿਲ ਫਾਰਵਰਡ ਕੰਟੈਕਟ ਤੁਹਾਨੂੰ ਰਵੀਦ ਜੀ ਦਾ। ਇੱਕ ਰਵੀਦ ਗਿੱਲ ਜੀ ਤੁਹਾਨੂੰ ਅਸੀਂ ਪ੍ਰੋਮਿਸ ਕਰਨਾ, ਜਦੋਂ ਤੁਹਾਡਾ ਗਾਣਾ ਰਿਲੀਜ਼ ਹੋਏਗਾ, ਜਦੋਂ ਐਲਬਮ ਰਿਲੀਜ਼ ਹੋਏਗੀ, ਅਸੀਂ ਆਪਣੀ ਮਾਈ ਟੀਵੀ ਦੀ ਵੈਬਸਾਈਟ ਤੇ ਉਹਨੂੰ ਚਲਾਵਾਂਗੇ। ਸਾਡੀ ਤਰਫੋਂ ਜੋ ਵੀ ਰੇਡੀਓ ਹੋ ਗਿਆ, ਫੇਸਬੁੱਕ ਹੋ ਗਿਆ, ਸਾਡੇ ਵੱਲੋਂ ਤੁਹਾਨੂੰ ਕੰਪਲੀਮੈਂਟ ਹੈ ਕਿ ਉਹ ਤੁਹਾਡੇ ਵਾਸਤੇ ਐਡਵਾਂਸ ਦੇ ਵਿੱਚ ਹੀ ਤੁਹਾਡੀ ਬੁਕਿੰਗ ਹੋ ਗਈ ਹੈ।
कुलदीप गिल साहब आपका बहुत शुक्रिया मोनी जी, इट मींस अ लॉट टू मी. वेलकम वेलकम. सो रवि जी अभी ये बताएं कि एज क्या है सर आपकी? अभी मैं कल हुआ हूं 22 इयर्स का. अच्छा कल 22 का. सच्ची सच्ची 22 का हुआ या क्या? मैं फोटो देख के पता चलता है कि बहुत यंग है. अच्छा तो अभी बताए सिंगल है मैरिड है क्या चक्कर है? सिंगल ही है. रवीज गिल साहब इस्लामाबाद में रहते हैं, शफकत सलामत अली जी के शागिर्द हैं. क्या बात है भैया, ये तो वो लड्डू जो खाए पछताए, नहीं खाए वो भी पछताया, टाइम आ जाएगा बाबा तेरा भी भज्या जाएगा आप ही. सो लो जी आप एक छोटी जी ब्रेक लेने हैं. रवि जी तुसी साडे नाल ऑनलाइन बने रहो, एक छोटी जी ब्रेक लेने हैं और वापस आने हैं क्योंकि तुसी देख रहे हो और सुन रहे हो माई टीवी रेडियो. एक छोटी जी टाइनी माइनी ब्रेक. Ram Ji Astrologer, everything begins with faith. We walk by faith, not by sight. Ram Ji is in the USA. Virginia offers reliable and practical astrology solutions to all of life's problems. Confidentiality promise. Phone number is 571-551-8142. Email is ramjiastrologer@yahoo.com. Hi, my name is Kuldeep Gill. I'm broker of Sky Realty. The reason we are so successful, because client trust us. I've been doing this my whole life. My team is my wife, my office manager, and my agents. We look forward to earn your business and we do speak your language. Thank you. Welcome back guys, you are watching my TV radio with Moni Gill and Mr. Gill. 24/7 har tarike da music chal da hai, ede te saadi app hai, saadi website hai. Beside that, aaj bahut hi young, bahut hi talent, bahut hi khoobsurat munda saade naal Raveed Gill Islamabad to judeya. Baki da silsila aapa phir Raveed ji kol jaane. Haanji Raveed ji, are you online? Yes, I am with you. So Raveed ji, hun kuch aapa ਕਲਾਸੀਕਲ ਤੋਂ ਮਹਿੰਦੀ ਹਸਨ ਖਾਨ ਸਾਹਿਬ, ਉਹਨਾਂ ਤੋਂ ਬਾਅਦ ਨੁਸਰਤ ਅਲੀ ਸਾਹਿਬ, ਹੁਣ ਕੁਝ ਥੱਲੇ ਨੂੰ ਆ ਜਾਈਏ, ਕੁਝ ਯੰਗ ਕਰਾਊਡ ਲਈ ਵੀ ਕੁਝ ਰੱਖੀਏ. ਜੀ ਬਿਲਕੁਲ ਜ਼ਰੂਰ, ਕਿਉਂ ਨਹੀਂ. ਬਹੁਤ ਲੋਕ ਦੇਖ ਰਹੇ ਨੇ ਸਾਨੂੰ, ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ. ਜਿਹੜੇ ਜਿਹੜੇ ਦੇਖ ਰਹੇ ਨੇ ਥੈਂਕ ਯੂ. ਅੱਛਾ ਲੱਗਿਆ ਪ੍ਰੋਗਰਾਮ ਔਰ ਅਗਰ ਕੋਈ ਉਹ ਚ ਕਮੀ ਵੀ ਹੈ ਤੇ ਸਾਨੂੰ ਜ਼ਰੂਰ ਮੈਸੇਜ ਪਾਓ ਤਾਂ ਕਿ ਅਸੀਂ ਉਹਨੂੰ ਫਿਕਸ ਕਰ ਸਕੀਏ, ਔਰ ਜਾਂ ਫਿਰ ਕੁਛ ਅੱਛਾ ਲੱਗਦਾ ਤੇ ਜਿਹੜਾ ਆਰਟਿਸਟ ਰਾਤ ਨੂੰ ਅੱਧੀ ਰਾਤ ਨੂੰ ਜਾ ਕੇ ਤੁਹਾਨੂੰ ਇੰਟਰਟੇਨ ਕਰ ਰਿਹਾ ਉਹਨੂੰ ਵੀ ਖੁਸ਼ੀ ਹੋਏਗੀ ਪੜ੍ਹ ਕੇ. ਸ਼ਾਇਦ ਤੁਹਾਨੂੰ ਥੋੜ੍ਹੀ ਜਿਹੀ ਆਵਾਜ਼ ਆਰਟਿਸਟ ਦੀ ਕਲੀਅਰ ਨਾ ਹੈ ਕਿਉਂਕਿ ਵੀ ਹੀ ਇਜ਼ ਫਰੋਮ ਇਸਲਾਮਾਬਾਦ, ਲਾਈਵ ਇਸ ਟਾਈਮ ਚੱਲ ਰਿਹਾ ਹੈ. ਕਈ ਵਾਰੀ ਥੋੜ੍ਹੇ ਸਿਗਨਲ ਫੋਨ ਦੇ ਜਾਂ ਇੰਟਰਨੈਟ ਸਹੀ ਨਹੀਂ ਹੁੰਦਾ ਤਾਂ ਉੱਥੇ ਸ਼ਾਇਦ ਤੁਹਾਨੂੰ ਲੱਗੇ, ਲੇਕਿਨ ਇਹ ਬਹੁਤ ਹੀ ਸੁਰੀਲੀ ਫੈਮਿਲੀ 'ਚੋਂ ਬਿਲੋਂਗ ਕਰਦਾ ਹੈ. ਆਈ ਮੀਨ ਫੈਮਿਲੀ ਇਨ ਦਾ ਸੈਂਸ, ਜਦੋਂ ਉਸਤਾਦ ਸੁਰੀਲਾ ਹੋਵੇ ਤਾਂ ਆਪਣੇ ਆਪ ਸ਼ਾਗਿਰਦ ਬੱਚਾ ਹੋ ਜਾਂਦਾ ਹੈ. ਸੋ ਸਾਡੇ ਲਈ ਉਹ ਬੜੀ ਸੁਰੀਲੀ ਫੈਮਿਲੀ ਹੋ ਜਾਂਦੀ ਹੈ ਔਰ ਵਾਕਈ ਇਹ ਡਿਜ਼ਰਵ ਕਰਦਾ ਹੈ ਰੇਡੀਓ ਸ਼ੋ 'ਤੇ ਆਉਣਾ. ਸੋ ਰਵੀ ਜੀ ਮਿਲ ਗਈ ਗਿਟਾਰ? ਮੈਨੂੰ ਲੱਗ ਰਿਹਾ ਹਰੇ ਲੱਭ ਰਹੇ ਨੇ.
ਤੇ ਮੀਨ ਟਾਈਮ ਅਗਰ ਕੋਈ ਹੋਰ ਆਰਟਿਸਟ ਦੁਨੀਆ ਦੇ ਕਿਸੇ ਕੋਨੇ ਤੇ ਬੈਠਾ ਸਾਨੂੰ ਸੁਣ ਰਿਹਾ ਜਾਂ ਉਹਨਾਂ ਦਾ ਕੋਈ ਦੋਸਤ ਹੈ, ਉਹਨਾਂ ਨੂੰ ਲੱਗਦਾ ਕਿ ਉਹਨਾਂ ਦਾ ਕੋਈ ਦੋਸਤ, ਭਰਾ, ਭੈਣ, ਮਾਂ, ਬਾਪ, ਸੱਸ, ਸਹੁਰਾ, ਸਾਲੇ ਕੋਈ ਅੱਛਾ ਗਾਉਂਦੇ ਨੇ ਤੇ ਸਾਡੇ ਸਟੇਸ਼ਨ ਤੇ ਤੁਸੀਂ ਉਹਨਾਂ ਨੂੰ ਲੈ ਕੇ ਆ ਸਕਦੇ ਹੋ ਜੀ। ਵਿੱਚ ਮੈਨੂੰ ਕਾਲਾਂ ਬਹੁਤ ਸਾਰੀਆਂ ਆ ਰਹੀਆਂ ਨੇ, ਸੋਰੀ ਗਾਇਸ, ਮੈਂ ਵਿੱਚ ਕਾਲ ਨਹੀਂ ਲੈ ਸਕਦੀ ਕਿਉਂਕਿ ਆਈ ਐਮ ਵਿਦ ਰਵੀਦ ਗਿੱਲ ਆਲ ਦਾ ਵੇ ਫਰੋਮ ਪਾਕਿਸਤਾਨ, ਔਰ ਮੇਰੇ ਖਿਆਲ ਨਾਲ ਹੁਣ ਕੁਛ ਇੰਸਟਰੂਮੈਂਟ ਕੋਸ਼ਿਸ਼ ਕਰ ਰਹੇ ਨੇ। ਦੁਨੀਆ ਨੂੰ ਇਹਨਾਂ ਲੱਗੇ ਕੁਛ ਨਹੀਂ, ਔਰ ਉਹ ਗਿਟਾਰ ਸੁਰ ਕਰ ਰਹੇ ਨੇ ਇਸ ਟਾਈਮ ਐਂਡ Thank you.
ਥੈਂਕ ਯੂ ਵਾਹ ਜੀ ਵਾਹ ਜੀ ਬਹੁਤ ਅੱਛੇ ਔਰ ਮੈਨੂੰ ਲੱਗ ਰਿਹਾ ਹੈ ਕਿ ਗਿਟਾਰ ਦੇ ਚੱਕਰ 'ਚ ਫੋਨ ਥੋੜ੍ਹਾ ਜਿਹਾ ਦੂਰ ਕਰ ਲਿੱਤਾ ਨਹੀਂ ਸਹੀ ਆਈ ਹੈ ਕਿਤੇ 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 ਥੋੜ੍ਹੀ ਥੋੜ੍ਹੀ ਘੱਟ ਲੱਗ ਰਹੀ ਸੀ ਬਟ ਦੈਟਸ ਓਕੇ ਅੱਛਾ ਇੱਕ ਫਰਮਾਇਸ਼ ਆਈ ਹੈ ਤੁਹਾਡੇ ਵਾਸਤੇ ਫਰਮਾਇਸ਼ ਆਈ ਹੈ ਜੀ ਰਮੇਸ਼ ਸੈਮਿਊਲ ਔਰ ਹਮਜ਼ਾ ਆਤਿਕ ਤੋਂ ਪਲੀਜ਼ ਐਸਕ ਰਵੀਦ ਕੋਸ ਕਿ ਆਪਣੇ ਤਾਇਆ ਜੀ ਦੀ ਤਾਇਆ ਸਾਹਿਬ ਦੀ ਕੋਈ ਗਜ਼ਲ ਸੁਣਾਓ ਪਹਿਲਾਂ ਤਾਂ ਤਾਇਆ ਜੀ ਦੱਸੋ ਕਿ ਤਾਇਆ ਜੀ ਕੌਣ ਨੇ ਔਰ ਦੱਸੋ ਕਿ ਇਹ ਜਿਹੜੇ ਦੋ ਬੰਦੇ ਨੇ ਇਹ ਤੁਹਾਡੇ ਫਰੈਂਡਸ ਨੇ ਪਾਕਿਸਤਾਨ ਦੇ ਜੀ ਜੀ ਬਿਲਕੁਲ ਇਹ ਮੇਰੇ ਹਮਜ਼ਾ ਸੀ ਕਿ ਜੋ ਹੈ ਇਹ ਮੇਰੇ ਸਾਥ ਆਜ ਨਹੀਂ ਹੈ ਮੇਰੇ ਬੜੇ ਅੱਛੇ ਗਿਟਾਰਿਸਟ ਹੈ ਔਰ ਮੇਰੇ ਸਾਥ ਬਜਾਤੇ ਹੈ ਮੇਰੇ ਬੜੇ ਅੱਛੇ ਭਾਈ ਹੈ ਇਹ ਵੀ ਮਿਊਜ਼ੀਸ਼ੀਅਨ ਸਾਹਿਬ ਆਪਕੋ ਇਹ ਰਾਮੇਸ਼ ਜੋ ਹੈ ਇਹ ਮੇਰੇ ਕਜ਼ਨ ਹੈ ਔਰ ਬਹੁਤ ਸੁੰਦਰ ਮਿਊਜ਼ਿਕ ਸੁਣਤੇ ਹੈ ਕੀ ਬਾਤ ਸੋ ਆਪਕੇ ਬਦਲ ਦੀ ਫਰਮਾਇਸ਼ ਆ ਗਈ ਸ਼ੁਰ ਆਪਕੇ ਤਾਇਆ ਜੀ ਕਾ ਨਾਮ ਬਤਾਏ ਪਹਿਲੇ ਮੇਰੇ ਤਾਇਆ ਜੀ ਕਾ ਜੋ ਨਾਮ ਹੈ ਉਨਕਾ ਨਾਮ ਹੈ ਜੈਕਸਨ ਜੈਕਸਨ ਗਿੱਲ ਅੱਛਾ ਔਰ ਵੋ ਹੈ ਉਸਤਾਦ ਸ਼ਫਕਤ ਅਲੀ ਖਾਨ ਸਾਹਿਬ ਕੇ ਪਹਿਲੇ ਸ਼ਾਗਿਰਦ ਥੇ ਇਸਲਾਮਾਬਾਦ ਸੇ ਵਾਹ ਕੀ ਬਾਤ ਅਭੀ ਤੋ ਔਰ ਉਸਤਾਦ ਸ਼ਫਕਤ ਅਲੀ ਖਾਨ ਸਾਹਿਬ ਕੀ ਬਹੁਤ ਸੀ ਤਰਜ਼ੇ ਹੈ ਜੋ ਕਿ ਲੋਕਾਂ ਨੇ ਨਹੀਂ ਸੁਣੀ ਹੋਈ ਔਰ ਮੇਰੇ ਤਾਇਆ ਜੀ ਨੇ ਗਾਏ ਹੈ ਜੈਸੇ ਕਿ ਮੈਂ ਸੁਣਿਆ ਬਹੁਤ ਸੁਰੀਲੇ ਜਿਹੜੀ ਸਾਡੀ ਆਡੀਅੰਸ ਹੈ ਉਹਨਾਂ ਨੂੰ ਦੱਸ ਦਈਏ ਕਿ ਜਿਹੜੇ ਹੁਣੇ ਹੁਣੇ ਜੁੜੇ ਨੇ ਕਿਆ ਬਾਤ ਕਾ
बहुत अच्छे और बहुत सारे कमेंट्स इस पे उस्ताद मियां शौकत हुसैन साहब ने तबला प्ले किया हुआ था कि सर रिकॉर्डिंग मौजूद है ये थी क्या बात है। सो रवीद जी, हमने ये शुरू किया था जब शो, तो शुरुआत में आपके ताया जी से ही शुरू किया और एंड में भी ताया जी की ही गजल आपने गाई। सो बड़ा ही खूबसूरत सफर रहा ये, वक्त कैसे गुजर गया, कहाँ गया कुछ पता ही नहीं लगा। बड़े सारे मैसेजेस आए ने, बाय द वे प्लीज माइंड ना करना कि मैं सब दे नाम नहीं ले पाई, क्योंकि इन्ना अच्छा सिंगर होवे, अगर वो गा रहा होवे तो दिल नहीं किता कि मैं इंटरप्ट करा या होर ब्रेक लवा। सो मैं खुद भी ब्रेक बहुत कट लीतियां ने, लेकिन बड़े सारे रणजीत सिंह जी सानू देख रहे ने। रणजीत सिंह जी, आई थिंक कैनेडा चो तुसी है ना, और तुसी उस्ताद गुलाम अली खान साहब जी दे भी शागिर्द हो, ते ओ लिखदे ने गुड शो। और जवार अली कहते हैं हाउ टू गैट लाइव विद द दोस गाइज, मतलब तो लाइव कि मिल सकते हैं। सी जी फेसबुक पर लभो रवीद गिल जी नू, और अगर नहीं लभदे तो मैनू लभो तो मैं तुम्हें अगो गाइड कर देंगी कि हाउ टू गैट हिम। और साढ़े को अली बाबा का चिराग है ना असि सारे लभ लैने। सो इमरान खान जी कहते हैं रवि खान किट्स इम्तियाज अहमद जी, सॉरी मैं तुहानू कॉल करांगी, पर थैंक यू फॉर लिसनिंग द प्रोग्राम, और दसना तुहानू कैसा लग्या प्रोग्राम। और इमरान गिल जी कहते ने जीते रहो। ਹੋਰ ਕੀ ਲਿਖਿਆ, ਲੈਟਸ ਸੀ ਦਾਊਦ ਖਾਨ ਜੀ ਰਵੀਦ ਨੂੰ ਲਵ ਭੇਜਿਆ, ਰਵੀਦ ਜੀ ਨੂੰ ਬੜੇ ਸਾਰੇ ਮੈਸੇਜਿਸ ਨੇ ਗਾਇਸ। ਹਸੀਬ ਖਾਨ ਅਸਲਾਮ ਵਾਲੇਕੁਮ ਲਿਖਦੇ ਨੇ, ਔਰ ਕੈਸੇ ਹੈ ਆਪ ਸਭ ਜੀ, ਗੁੱਡ ਹੈ, ਬਿਲਕੁਲ ਸਹੀ ਹੈ। ਬੜੇ ਸਾਰੇ ਮੈਸੇਜਿਸ ਆ ਰਹੇ ਨੇ ਗਾਇਸ, ਇਟਸ ਵੈਰੀ ਡਿਫੀਕਲਟ ਟੂ ਰੀਡ ਰਾਈਟ ਨਾਓ। ਸ਼ਾਇਦ ਸਾਰਿਆਂ ਦੇ ਮੈਸੇਜ ਨਹੀਂ ਪੜ੍ਹ ਪਾਈਏ ਕਿਉਂਕਿ ਅੱਜ ਸਾਡੇ ਨਾਲ ਰਵੀਦ ਜੀ ਅਤੇ ਉਹਨਾਂ ਦੇ ਬ੍ਰਦਰ ਸਾਡੇ ਨਾਲ ਨੇ। ਅੱਜ ਦੋ ਗਿੱਲ ਇਸ ਪਾਸੇ ਬੈਠੇ ਨੇ, ਦੋ ਗਿੱਲ ਪਰਲੇ ਪਾਸੇ ਬੈਠੇ ਨੇ, ਅਤੇ ਅੱਜ ਅਸੀਂ ਕਿਸੇ ਨੂੰ ਮੌਕਾ ਨਹੀਂ ਦੇਣਾ ਹੈਗਾ, ਅੱਜ ਗਿੱਲਾਂ ਦੀ ਮਹਿਫਿਲ ਹੈ। ਸੋ ਰਵੀ ਜੀ, ਟਾਈਮ ਦਾ ਕੁਛ ਪਤਾ ਨਹੀਂ ਲੱਗਾ, ਵੀ ਵਿਲ ਸਟੇ ਇਨ ਟੱਚ ਵਿਦ ਯੂ। ਲੇਕਿਨ ਜਾਣ ਤੋਂ ਪਹਿਲਾਂ ਸਾਨੂੰ ਤੁਸੀਂ ਅੱਜ ਕੱਲ੍ਹ ਦੀ ਜਨਰੇਸ਼ਨ ਦਾ ਕੋਈ ਮਿਊਜ਼ਿਕ ਐਸਾ, ਜਿਹੜਾ ਗਿਟਾਰ 'ਤੇ ਤੁਸੀਂ ਬੜਾ ਅੱਛਾ ਗਾਉਂਦੇ ਹੋ ਮੈਂ ਸੁਣਿਆ, ਕੁਛ ਐਸਾ ਦਿਮਾਗ ਦੇ ਵਿੱਚ ਹੈ ਕੋਈ ਚੇਤੇ ਐਸਾ? एक गाना है प्लीज, अब सारे गाने गाऊं और मैं अपने उस्ताद जी का गाना ना गाऊं तो ऐसा हो नहीं सकता। अच्छा, ये भी गाना पंजाबी, क्योंकि चैनल भी पंजाबी है,
ਤੇ ਪੰਜਾਬੀ ਗਾਣਾ ਹੈ ਅੱਖੀਆਂ ਦੇ ਵਿੱਚ ਦਰਦਾਂ ਦਾ ਪਾਣੀ ਔਰ ਇਹ ਬਹੁਤ ਹਿੱਟ ਹੋਇਆ ਹੈ ਔਰ ਬਹੁਤ ਲੋਕ ਇਸਕੋ ਪਸੰਦ ਕਰਤੇ ਹੈ ਮੈਨੂੰ ਫਰਮਾਇਸ਼ ਕਰਤੇ ਹੈ ਬਲਕਿ ਮੈਂ ਆਪ ਇੱਕ ਨਹੀਂ ਆਪ ਦੋ ਗਾਣੇ ਸੁਣਾਏ ਮੈਂ ਕਹਿ ਰਹਾ ਹਾਂ ਕਿ ਮੈਂ ਆਪਕੋ ਇਹ ਆਪਕੀ ਨਜ਼ਰ ਹੈ ਠੀਕ ਹੈ ਬਹੁਤ ਵਧੀਆ ਜੀ ਬਹੁਤ ਵਧੀਆ ਲੇਕਿਨ ਆਪਾਂ ਆਵਾਂਗੇ ਜ਼ਰੂਰ ਔਰ ਆਪਾਂ ਸ਼ੋਅ ਵੀ ਕਰਾਂਗੇ ਅਤੇ ਆਪਾਂ ਸਿਲਸਿਲਾ ਅੱਗੇ ਲੈ ਕੇ ਚੱਲਾਂਗੇ ਅੱਜ ਤਾਂ ਸਾਡੀ ਮੁਲਾਕਾਤ ਹੋਈ ਹੈ ਨਹੀਂ ਜਦੋਂ ਸਾਡਾ ਕਰੋਨਾ ਵਾਇਰਸ ਖਤਮ ਹੋ ਗਿਆ ਨਾ ਜਦੋਂ ਸਾਡਾ ਸਟਾਫ ਸਾਰਾ ਆ ਜਾਏਗਾ ਟੀ ਵੀ ਦਾ ਸਟੂਡੀਓ ਦਾ ਅਤੇ ਉਦੋਂ ਫਿਰ ਅਸੀਂ ਇੱਕ ਟੀ ਵੀ ਸ਼ੋਅ ਵੀ ਡੈਫੀਨੇਟਲੀ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਸਕਾਈਪ ਦੇ ਜ਼ਰੀਏ ਲਾਈਵ ਪਾਈਏ ਤਾਂ ਕਿ ਜਿਹੜੀ ਸਾਡੀ ਆਡੀਅੰਸ ਹੈ ਹੈਂਡਸਮ ਹੰਕ ਨੂੰ ਦੇਖ ਸਕਦੀ ਹੈ ਇਸ ਯੰਗ ਮੁੰਡੇ ਨੂੰ ਦੇਖ ਸਕਦੀ ਹੈ ਹੋਰ ਕੁਛ ਕਰੀਏ ਨਾ ਕਰੀਏ ਤੇਰਾ ਵਿਆਹ ਜ਼ਰੂਰ ਕਰਾ ਦਾਂਗੇ ਅਸੀਂ ਨਹੀਂ ਹਲੇ ਬਹੁਤ ਯੰਗ ਹੈ ਹਲੇ ਬਹੁਤ ਛੋਟਾ ਹੈ ਹਲੇ ਇੰਜੋਏ ਕਰ ਔਰ ਇੱਦਾਂ ਹੀ ਰਿਆਜ਼ ਕਰਦਾ ਰਹਿ ਇਸ ਤਰ੍ਹਾਂ ਹੀ ਗਾਉਂਦਾ ਰਹਿ ਔਰ ਬੜੇ ਸਾਰੇ ਲੋਕ ਬੜੇ ਸਾਰੇ ਫਰੈਂਡਸ ਨੇ ਇਮਰਾਨ ਜੀ ਨੇ ਬੜਾ ਅੱਛਾ ਲਿਖਿਆ ਤੁਹਾਡੇ ਬਾਰੇ ਇਮਰਾਨ ਗਿੱਲ ਜੀ ਨੇ ਲੇਕਿਨ ਉਹੀ ਮੈਂ ਕਹਿ ਰਹੀ ਹਾਂ ਮੈਂ ਵਕਤ ਜ਼ਿਆ ਨਹੀਂ ਕਰਨਾ ਚਾਹੁੰਦੀ ਕਿ ਮੈਂ ਪੜ੍ਹ ਪੜ੍ਹ ਕੇ ਟਾਈਮ ਖਤਮ ਕਰ ਦਿਆਂ ਕਿਉਂਕਿ ਅਸੀਂ ਔਨਲਾਈਨ ਹੈਗੇ ਹਾਂ ਫੋਨ 'ਤੇ ਜੁੜੇ ਹੋਏ ਹਾਂ ਰਵੀਦ ਗਿੱਲ ਜੀ ਨਾਲ ਅਤੇ ਉਹਨਾਂ ਦੇ ਭਰਾ ਦੇ ਨਾਲ ਅਤੇ ਮੈਂ ਚਾਹੁੰਦੀ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨਾਲ ਹੀ ਗੱਲਬਾਤ ਕੀਤੀ ਜਾਵੇ ਅਤੇ ਹੁਣ ਅਗਰ ਅੱਜ ਕੱਲ੍ਹ ਦੇ ਦੌਰ ਦੀ ਗੱਲ ਕੀਤੀ ਜਾਵੇ ਰਵੀਦ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤੁਹਾਡਾ ਫੇਵਰੇਟ ਸਿੰਗਰ ਕੌਣ ਹੈ ਮੇਰੇ ਆਜ ਕਲ ਕੇ ਟਾਈਮ ਪਰ ਜੋ ਫੇਵਰੇਟ ਸਿੰਗਰ ਹੈ ਵੋ ਮੈਂ ਆਪਕੋ ਪਤਾ ਪਾਕਿਸਤਾਨ ਮੇਂ
عاطف اسلم بھی مجھے بہت پسند ہے, میں نے بڑا پسند ہے, اور بیسیکلی جو میرے آج کل کے جو فیورٹ فنکار ہیں وہ ہیں اریجیت سنگھ. کیا بات. اور اریجیت سنگھ اور میرے جو پسندیدہ ہیں وہ تو سونو نگم ہیں, اور جی تو آج کل سارے بہت اچھا گا رہے ہیں. تو ابھی اگر جاتے جاتے میں چاہوں گی کہ کچھ فلمی ٹائپ دا کوئی گانا بھی ہو جائے, کچھ اریجیت دا ہی گانا سنو, یا جڑا اریجیت دا, عاطف اسلم دا, یا سونو دا, جڑا تینو پسند. آواز بتائیے کہ ٹھیک آ رہی ہے نا؟ آ رہی ہے, بالکل آ رہی ہے. میں نے دونوں گلوں نو بہت بہت پیار دے رہا ہوں.
ਸਤਿ ਸ੍ਰੀ ਅਕਾਲ, ਥੈਂਕ ਯੂ ਜੀ, ਥੈਂਕ ਯੂ। ਔਰ ਤੁਸੀਂ ਸੁਜਦੀ ਵਾਲੇ, ਸਮਝਦਾਰ ਔਰ ਸੁਰ ਨੂੰ ਪਿਆਰ ਕਰਨ ਵਾਲੇ ਹੋ, ਮੈਂ ਤੁਹਾਡੇ ਵਾਸਤੇ ਹਮੇਸ਼ਾ ਵਾਸਤੇ ਬਰਕਤ ਚਾਹਨਾ। ਥੈਂਕ ਯੂ, ਬਹੁਤ ਬਹੁਤ ਮਿਹਰਬਾਨੀ। ਨੰਬਰ 2 ਇਹ ਹੈ ਗਿਲ ਸਰ, ਗੁਜ਼ਾਰਿਸ਼ ਹੈ, ਆਪਨੇ 6 ਔਰ 7 ਮਾਤਰੇ ਕੀ ਬਾਤ ਕੀ। ਹਾਂ ਜੀ ਸਰ, ਕਿ ਕ੍ਰਿਕਟ ਮੇ 6 ਬਾਲ ਹੋਤੇ ਹੈ। ਹਾਂ ਜੀ, ਇੱਕ ਹੋਰ, ਠੀਕ ਹੈ, ਔਰ ਇਹ ਬੀਟ ਹੈ 7 ਮਾਤਰੇ ਕੀ ਵੀ, ਆਪਨੇ 3 ਤਾਲ ਸੁਰ 7 ਜੋ ਹੋਤੇ ਹੈ, ਮਾਤਰਾ ਲਮਹੇ ਕੋ ਕਹਤੇ ਹੈ। ਕੀ ਬਾਤ ਜੀ, ਸਹੀ ਬਾਤ, ਮਾਤਰਾ ਲਮਹੇ ਕੋ ਕਹਤੇ ਹੈ, ਲਮਾ ਯਾ ਵਕਤ ਅੱਛੇ ਲੋਗੋ ਕੇ ਸਾਥ ਬੀਤ ਜਾਏ ਤੋ ਵੋ ਆਪਣੀ ਨਿਸ਼ਾਨੀਆਂ ਛੋੜ ਜਾਤਾ ਹੈ। ਕੀ ਬਾਤ ਹੈ, ਬਿਲਕੁਲ ਸਹੀ। ਔਰ ਮੈਂ ਰੇਡੀਓ ਮੇ ਸੀਨੀਅਰ ਪ੍ਰੋਡਿਊਸਰ ਮਿਊਜ਼ਿਕ ਕਾ ਰਿਟਾਇਰ ਹੁਆ ਹੂੰ। ਕੀ ਬਾਤ ਹੈ ਲੋ ਜੀ, ਫਿਰ ਤੋ ਆਪਕੇ ਸਾਥ ਇੱਕ ਔਰ। ਹਾਂ ਜੀ, ਮੈਂ ਖਾਨ ਸਾਹਿਬ, ਉਸਤਾਦ ਸਲਾਮਤ ਅਲੀ ਖਾਨ ਸਾਹਿਬ, ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ, ਕਿਆ ਬਾਤ, ਔਰ ਸੈਯਦ ਸਲੀਮ ਗਿਲਾਨੀ ਹਮਾਰੇ ਜੋ ਡੀਜੀ ਤੇ, ਇਨਸੇ ਬਹੁਤ ਕੁਛ ਸੀਖਾ ਹੈ ਮਿਊਜ਼ਿਕ ਮੇ। ਕਿਆ ਬਾਤ ਹੈ, ਤਲਫੁਜ਼ ਕੀ ਅਦਾਇਗੀ, ਹਮ ਵੋ ਲੋਗ ਹੈ ਜੋ ਖਾਨ ਸਾਹਿਬ ਮਹਿਦੀ ਹਸਨ, ਹਮ ਦੋਨੋ ਖੜੇ ਹੋ ਜਾਤੇ ਥੇ ਗਿਲਾਨੀ ਸਾਹਿਬ ਕੇ ਸਾਮ। ਕਿਆ ਬਾਤ ਹੈ, ਬੜੀ ਵੱਡੀ ਹਸਤੀ। ਫਿਰ ਆਪ ਪ੍ਰੋਗਰਾਮ ਕਰੇ ਤੋ ਮੈਂ ਮਹਿਦੀ ਹਸਨ ਖਾਨ ਸਾਹਿਬ ਕੀ ਸ਼ੁਰੂਆਤ ਬਤਾਊਂਗਾ ਕਿ ਹਮਨੇ ਕਿਸ ਤਰ੍ਹਾਂ ਇਨਕੋ ਸ਼ੁਰੂ ਕਰਵਾਇਆ। ਪਲੀਜ਼ ਪਲੀਜ਼ ਬਤਾਓ ਗਿਲਾਨੀ ਸਾਹਿਬ ਨੇ। ਹਾਂਜੀ, ਤੋ ਮੈਂ ਆਪਕਾ ਬੇਹਦ ਸ਼ੁਕਰ ਗੁਜ਼ਾਰ ਹੂੰ, ਮੇਰੇ ਬੇਟੇ ਕੋ ਜਿਤਨਾ ਕੁਛ ਵੀ ਆਤਾ ਹੈ ਉਸਕੋ ਆਪਨੇ ਸੁਨਾ ਹੈ, ਬਸ ਇਸਕੇ ਲੀਏ ਦੁਆ ਕੀਜੀਏ। ਹਮ ਇਨਕੇ ਲੀਏ ਤੋ ਦੁਆ ਕਰੇਂਗੇ ਕਰੇਂਗੇ, ਲੇਕਿਨ ਆਪਕੇ ਲੀਏ ਇੱਕ ਸਪੈਸ਼ਲ ਸ਼ੋਅ ਹਮੇ ਕਰਨਾ ਪੜੇਗਾ, ਜਿਸਮੇ ਹਮ ਆਪਸੇ ਪੁੱਛੇਂਗੇ ਕਿ ਇਹ ਜੋ 6 ਮਾਤਰਾ ਸੇ 7 ਮਾਤਰਾ ਕਾ ਸਫ਼ਰ ਹੈ ਕੈਸਾ ਰਹਾ, ਹਮ ਆਪਕੇ ਸਾਥ ਵੀ ਟਾਈਮ ਸਪੈਂਡ ਕਰੇਂਗੇ। ਹਮ ਆਪਕੇ ਸਾਥ ਇੱਕ ਹੋਰ ਰਿਸ਼ਤਾ ਜੁੜ ਗਿਆ ਹੈ ਰੇਡੀਓ ਕਾ, ਸੋ ਹਮਾਰਾ ਪ੍ਰੋਫੈਸ਼ਨ ਪ੍ਰੋਫੈਸ਼ਨ ਵੀ ਇੱਕ ਇੱਕ ਜੈਸਾ ਹੀ ਹੋ ਗਿਆ, ਤੋ ਮੁਝੇ ਲਗਤਾ ਹੈ ਕਿ ਇੱਕ ਸ਼ੋਅ ਆਪਕੇ ਸਾਥ ਵੀ ਹਮੇ ਕਰਨਾ ਚਾਹੀਏ। ਔਰ ਅਭੀ ਮੈਨੇ ਇਹ ਨਈਅਰ ਪੇ ਪ੍ਰੋਗਰਾਮ, ਮੈਂ ਐਕਸਪਰਟ ਹੂੰ ਥੋੜਾ ਸਾ ਮਿਊਜ਼ਿਕ ਪੇ। ਹਾਂਜੀ, ਤੋ ਮੈਂ ਪ੍ਰੋਗਰਾਮ ਕੀਤਾ ਹੈ ਇਹ ਨਈਅਰ ਸਾਹਿਬ ਪੇ ਵੀ, ਸਲੀਮ ਰਜ਼ਾ ਸਾਹਿਬ ਪੇ ਵੀ, ਟੀਵੀ ਪੇ ਉਸਤਾਦ ਸਲਾਮਤ ਅਲੀ ਖਾਨ ਸਾਹਿਬ, ਮੈਂ ਜਬ ਉਨਕਾ ਨਾਮ ਲੇਤਾ ਹੂੰ ਤੋ ਸ਼ਰਮ ਕੇ ਮਾਰੇ ਜ਼ੁਬਾਨ ਰੁਕ ਜਾਤੀ ਹੈ, ਸਿਰਫ ਖਾਨ ਸਾਹਿਬ ਕਹਿਣਾ ਚਾਹਤਾ। ਸਹੀ ਗੱਲ ਹੈ, ਵੋ ਕਾਇਨਾਤ ਕਾ ਏਕ ਹੀ ਆਦਮੀ ਥੇ ਜੀ ਹਾਂ, ਜੋ ਸੁਰ ਕੇ ਸਾਥ ਹਸਾਤੇ ਵੀ ਥੇ ਔਰ ਸੁਰ ਕੇ ਸਾਥ ਰੁਲਾਤੇ ਵੀ ਥੇ। ਯੈਸ ਯੈਸ, ਮੈਂ ਇਸ ਧਰਤੀ ਕਾ ਖੁਸ਼ਕਿਸਮਤ ਆਦਮੀ ਹੂੰ, ਮੇਰਾ ਬੇਟਾ ਛੋਟਾ ਬੇਟਾ ਖਾਨ ਸਾਹਿਬ ਕੋ ਪਿਆਰ ਕਰਤਾ ਹੈ ਔਰ ਇਸਕੇ ਗਾਣੇ ਸੇ ਥੋੜੀ ਬਹੁਤ ਖੁਸ਼ਬੂ ਆਤੀ ਹੈ। ਵਾਹ ਜੀ, ਬਹੁਤ ਆਤੀ ਹੈ ਮੇਰੇ ਖਾਨ ਸਾਹਿਬ। ਵਾਹ ਜੀ, ਬਹੁਤ ਬਹੁਤ ਖੁਸ਼ਬੂ ਆਤੀ ਹੈ, ਆਪਕਾ ਬਹੁਤ ਬਹੁਤ ਸ਼ੁਕਰੀਆ, ਮੇਰੇ ਬੇਟੇ ਕੋ ਸੁਨਾ ਹੈ ਆਪਨੇ ਔਰ ਇਸਕੇ ਲੀਏ ਦੁਆ ਕਰਤੇ ਰਹੀਏਗਾ। ਜ਼ਰੂਰ ਕਰੇਂਗੇ ਸਰ, ਹਮ ਜ਼ਰੂਰ ਦੁਆ। ਆਪਕੀ ਮੁਸਕੁਰਾਹਟ ਅੱਛੀ ਲੱਗਤੀ ਹੈ ਮੇਰੇ, ਮੈਨੇ ਪੂਰਾ ਪ੍ਰੋਗਰਾਮ ਸੁਨਾ ਹੈ। ਹਮ ਲੋਕ ਪ੍ਰੋਡਿਊਸਰ ਹੈ, ਹਮੇ ਪਤਾ ਹੈ ਕਿ ਕਿਸ ਤਰ੍ਹਾਂ ਕਾਮ ਹੋਤਾ ਹੈ ਔਰ ਕਿਸ ਤਰ੍ਹਾਂ ਲੈਣਾ ਚਾਹੀਏ। ਥੈਂਕ ਯੂ, ਆਪਕਾ ਬਹੁਤ ਬੜਾ ਕੰਟਰੀਬਿਊਸ਼ਨ ਹੈ। ਥੈਂਕ ਯੂ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਥੈਂਕ ਯੂ। ਸੋ ਲੋ ਜੀ, ਰਵੀਰ ਜੀ, ਬੜੇ ਲੱਕੀ ਹੋ ਕਿ ਆਪਕੋ ਇਤਨੇ ਅੱਛੇ ਪੇਰੈਂਟਸ ਮਿਲੇ ਹੈ ਜੋ ਇਤਨੇ ਸਪੋਰਟਿਵ ਹੈ। ਜੀ ਜੀ, ਬਿਲਕੁਲ ਬਿਲਕੁਲ, ਮੇਰੇ ਡੈਡ ਜੀ ਸੇ ਮੈਂ ਜਾ ਰਹਾ ਹਾਂ, ਬਾਕੀ ਮੁਝੇ ਮੈਨੂੰ ਲੱਗਦਾ ਹੈ ਕਿ ਤੈਨੂੰ ਛੱਡ ਕੇ ਮੈਂ ਤੇਰੇ ਡੈਡ ਦਾ ਇੰਟਰਵਿਊ ਲਵਾਂ ਹੁਣ, ਕਿਸੇ ਹੋਰ ਦੇ ਨਾਲ ਆਵਾਂਗੇ ਆਪਾਂ। ਲੇਕਿਨ ਮੇਰੇ ਖਿਆਲ ਜੀ ਸਾਰੀ ਜ਼ਿੰਦਗੀ ਖਾਨ ਸਾਹਿਬ, ਮੈਦੀ ਹਸਨ ਸਾਹਿਬ, ਸਲੀਮ ਸਾਹਿਬ, ਤੋਂ ਇਨਕੇ ਪ੍ਰੋਗਰਾਮ ਵਗੈਰਾ ਕਰਤੇ ਰਹੇ ਹਾਂ, ਤੋਂ ਬਸ ਤੋ ਚਲੋ ਅੱਛੀ ਬਾਤ ਹੈ ਕਿ ਇੱਕ ਘਰ ਮੇ ਇਤਨਾ ਟੈਲੈਂਟ ਹੈ। ਮੈਂ ਸੋਚਿਆ ਸਿਰਫ ਮੇਰਾ ਹੀ ਘਰ ਟੈਲੈਂਟਡ ਹੈ। ਨਹੀਂ ਜੀ, ਸਾਰੇ ਸਾਰਾ ਸੰਸਾਰ ਟੈਲੈਂਟਡ ਹੈ। ਲੇਕਿਨ ਲੇਕਿਨ ਗਿਲਸ ਨੇ ਜਿਹੜੇ ਉਹ ਸਪੈਸ਼ਲ ਨੇ ਨਾ, ਉਹਨਾਂ ਦੇ ਵਿੱਚ ਐਕਸਟਰਾ ਟੈਲੈਂਟ ਰੱਬ ਨੇ ਦਿੱਤਾ। ਇਹ ਤਾਂ ਆਪਕਾ ਪਿਆਰ ਹੈ, ਆਪਕੀ ਮੁਹੱਬਤ ਹੈ ਔਰ ਆਪਕੇ ਪ੍ਰੋਗਰਾਮ ਕੋ ਜੁਆਇਨ ਕਰਕੇ ਔਰ ਆਪਕੇ ਸਾਹਮਣੇ ਪਰਫਾਰਮ ਕਰਕੇ ਮੁਝੇ ਬਹੁਤ ਅੱਛਾ ਲੱਗਾ। ਹਮੇ ਵੀ ਬਹੁਤ ਅੱਛਾ ਲੱਗਾ, ਔਰ ਮੁਝੇ ਆਪਣੀ ਦੋਨੋਂ ਮੇਂ ਯਾਦ ਰੱਖੀਏਗਾ ਔਰ ਮੈਂ ਇਸ ਤਰ੍ਹਾਂ ਹੀ ਆਪਕੋ ਆਪਣਾ ਮਿਊਜ਼ਿਕ ਜਿਤਨਾ ਵੀ ਮੁਝੇ ਆਤਾ ਹੈ ਪਲੀਜ਼ ਕਬੂਲ। ਐਨੀ ਟਾਈਮ ਸਰ, ਇਹ ਮਾਈ ਟੀਵੀ ਆਪ ਹੀ ਕਾ ਟੀਵੀ ਹੈ, ਇਸ ਲਈ ਹਮਨੇ ਇਸਕਾ ਨਾਮ ਮਾਈ ਟੀਵੀ ਰੇਡੀਓ ਰੱਖਾ ਹੈ। ਇਹ ਟੀਵੀ ਔਰ ਰੇਡੀਓ ਆਪ ਲੋਗ ਕੋ ਆਪ ਜੈਸੇ ਲੋਗੋ ਕੇ ਲੀਏ ਹੀ ਹੈ। ਜਿਹੜਾ ਕਵੇ ਉਹ ਕਵੇ ਮੇਰਾ, ਮਤਲਬ ਮੇਰਾ ਟੀਵੀ ਤੇ ਮੇਰਾ ਰੇਡੀਓ ਹੱਕ ਨਾਲ ਕਵੋ। ਕਿਆ ਬਾਤ ਹੈ, ਕਿਆ ਬਾਤ ਹੈ। ਠੀਕ ਹੈ ਸਰ, ਇਸੀ ਨੋਟ ਪੇ ਹਮ ਆਪਸੇ ਅਲਵਿਦਾ ਚਾਹੇਂਗੇ ਔਰ ਫਿਰ ਫਿਊਚਰ ਮੇ ਜ਼ਰੂਰ ਮੁਲਾਕਾਤ ਰੇਡੀਓ ਪੇ ਔਰ ਟੀਵੀ ਪੇ ਕਰੇਂਗੇ ਆਪ। ਹਾਂ, ਲੇਕਿਨ ਫੋਨ ਤੇ ਆਪਾਂ ਜ਼ਰੂਰ ਗੱਲਬਾਤ ਕਰਾਂਗੇ ਔਰ ਤੁਹਾਡੇ ਡੈਡ ਨਾਲ ਵੀ ਗੱਲ ਕਰਾਂਗੇ, ਲੇਕਿਨ ਫੇਸਬੁੱਕ ਔਰ ਯੂਟਿਊਬ ਤੋਂ ਅਲਵਿਦਾ ਲੈਂਦੇ ਹਾਂ ਔਰ
ਬਹੁਤ ਜਲਦ ਇਸ ਫੈਮਿਲੀ ਨੂੰ ਵਾਪਸ ਲੈ ਕੇ ਆਵਾਂਗੇ ਤੁਹਾਡੇ ਨਾਲ, ਜਿਹੜੀ ਸਾਡੀ ਆਡੀਅੰਸ ਸਾਨੂੰ ਵਾਚ ਕਰ ਰਹੀ ਹੈ. ਸੋ ਕਿਉਂਕਿ ਇੱਕ ਦਿਨ ਦੇ ਵਿੱਚ ਇੰਨਾ ਸਾਰਾ ਖਜ਼ਾਨਾ ਇੱਕ ਦਿਨ ਦੇ ਵਿੱਚ ਪੋਸੀਬਲ ਨਹੀਂ ਹੈ ਸਾਰਾ ਕੁਝ ਸ਼ੇਅਰ ਕਰਨਾ, ਲੇਕਿਨ ਥੈਂਕ ਯੂ ਸੋ ਮੱਚ ਐਵਰੀਵਨ ਜਿਹੜਾ ਕਿ ਸਾਨੂੰ ਡੇਢ ਘੰਟਾ ਤੁਸੀਂ ਸੁਣ ਰਹੇ ਹੋ ਲਗਾਤਾਰ. ਸਾਡੀ ਟੀਵੀ ਆਡੀਅੰਸ ਔਰ ਰੇਡੀਓ ਆਡੀਅੰਸ, ਥੈਂਕ ਯੂ ਵੈਰੀ ਮੱਚ. ਤੇ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਐਂਡ ਰੱਬ ਰਾਖਾ ਐਂਡ ਸਤਿ ਸ਼੍ਰੀ ਅਕਾਲ ਰਵੀਰ ਜੀ. ਫਿਰ ਮੁਲਾਕਾਤ ਹੁੰਦੀ ਹੈ ਤੁਹਾਡੇ ਨਾਲ ਬਾਈ ਫੋਨ. ਓਕੇ ਜੀ, ਓਕੇ. ਸੋ ਲਓ ਜੀ, ਇਹ ਸੀਗੇ ਰਵੀਰ ਜੀ, ਅਤੇ ਹੁਣ ਅਸੀਂ ਵੀ ਅਲਵਿਦਾ ਲਾਉਂਦੇ ਹਾਂ. ਜੇਕਰ ਤੁਹਾਡੇ ਕੋਲ ਕੋਈ ਟੈਲੈਂਟ ਹੈ, ਦਿਸ ਇਜ਼ ਅ ਪਲੈਟਫਾਰਮ ਫੋਰ ਯੂ. ਕੰਟੈਕਟ ਕੁਲਦੀਪ ਗਿੱਲ ਜਾਂ ਮੋਨੀ ਗਿੱਲ. ਸੋ ਜੀ, ਹੁਣ ਜਾਂਦੇ ਜਾਂਦੇ ਅਸੀਂ, ਮੈਨੂੰ ਲੱਗਦਾ ਕਿ ਆਲਰੇਡੀ ਇੰਨਾ ਮਿਊਜ਼ਿਕ ਸੁਣ ਲਿਆ, ਸੋ ਅੱਜ ਮਿਊਜ਼ਿਕ ਨਹੀਂ ਵੱਜੇਗਾ, ਲੇਕਿਨ ਐਡਵਰਟਾਈਜ਼ ਪੈਸਾ ਚਾਹੀਏ, ਪੈਸਾ ਉਹ ਵੀ ਜ਼ਰੂਰੀ ਹੈ ਬਈ. ਐਡਵਰਟਾਈਜ਼ ਸੁਣੋ ਔਰ ਮਜ਼ੇ ਲਓ, ਔਰ ਇੱਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ, ਇੱਦਾਂ ਹੀ ਸਾਨੂੰ ਕਮੈਂਟ ਲਿਖਦੇ ਰਹੋ. ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ. ਸਤਿ ਸ਼੍ਰੀ ਅਕਾਲ. Ram Ji Astrologer, everything begins with faith. We walk by faith, not by sight. Ram Ji is in the USA. Virginia offers reliable and practical astrology solutions to all of life's problems. Confidentiality promise. Phone number is 571-551-8142. Email is ramjiastrologer@yahoo.com. Hi, my name is Kuldeep Gill. I'm broker of Sky Realty. The reason we are so successful, because client trust us. I've been doing this my whole life. My team is my wife, my office manager, and my agents. We look forward to earn your business, and we do speak your language. Thank you. So, Loji, tanu Raveed di shakal vi dikhati jave. 22 year old.